जस टीवी देख रहे हो तुसीं, मैं के पी सिंह तुहाड़ा स्वागत करदा हां। 1984 सिख नसलकुशी के एक मामले के सज्जन कुमार को उम्र कैद की ताउमर कैद की सज़ा सुनाई गई है। इस सज़ा के विचाले सियासत होनी लाजमी सी, क्रैडिट वार भी चल रही है, पर सब के विचाले जो कांग्रेस के प्रधान राहुल गांधी को सवाल किए जाते हैं तो वह कहते हैं कि अज इस मुद्दे पर गल नहीं करनी, अज मुद्दा कोई होर है, तो मैं आपका स्टैंड पहला ही क्लीयर कर चुका है। तो असी सवाल एक ही पूछांगे, सज्जन सज़ा बाकियों का की? अब बहस क्यों कर रहे हैं तुम दस दिए टू द पॉइंट में। दिल्ली हाई कोर्ट के सज्जन कुमार को ताउमर कैद सज़ा के फैसले से सियासत होर बाकी है। कांग्रेस की मुढ़ली मैंबरशिप तो सज्जन कुमार ने अस्तीफा दिता, हालांकि कल तक कांग्रेस ये कहती रही कि सज्जन कुमार को कोई अहुदा नहीं दिता होगा, तो मुढ़ली मैंबरशिप बारे गोलमोल जवाब देंदे रहे। तुम इस स्टूडियो के चर्चा भी सुन चुके हो जो कांग्रेस के नुमाइंदे को कोई जवाब नहीं है। लोग सभा तो राज सभा सियासी विरोधियों ने कांग्रेस घेरी है। लोग सभा राहुल तो माफ़ी की मांग करने वाले पोस्टर दिखाए गए, लोग सभा राहुल तो माफ़ी की मांग करने वाले इन पोस्टर के बहुत कुछ लिखा गया। अकाली दल ने बाकी तरह के आगुआ ने भी कांग्रेस का विरोध किया। कांग्रेस प्रधान राहुल गांधी ने प्रतिक्रम देने तो इनकार कर दिता है। तो राहुल गांधी ने कहा कि मैं अपना स्टैंड पहला ही साफ कर चुका। तो सियासत कहती की हैगी है सज्जन कुमार जो सवाल किए जाते, सज्जन कुमार जाहिर जी गल है, सज्जन कुमार हुण क्यों बोलेगा? पर राहुल गांधी जो सवाल किया जाता, राहुल गांधी क्यों नहीं बोलते हैं, कि सवाल यह भी बड़ा महत्वपूर्ण है। तो ये पहले सुन लीए। आज दो दो सुप्रीम कोर्ट के निर्णय कांग्रेस के खिलाफ आए हैं, एक राफेल पर और एक 1984 में सिखों के कत्लेआम को लेकर। कांग्रेस को दोनों विषयों पर माफी मांगनी चाहिए। मैं अपील करना चाहता हूं, सरकार सदन में हर विषय पर चर्चा के लिए तैयार है और राफेल पे भी चर्चा के लिए तैयार है। जितना घंटा चाहे घंटे ये चर्चा करें, पर कांग्रेस चर्चा से भाग है क्योंकि उनको उनके भ्रष्टाचार, उन्होंने जो जुल्म किए हैं सिखों के ऊपर वो सब सामने आएंगे। सज्जन साहब, इस केस के बारे में क्या कहेंगे, कुछ कहेंगे आप? सज्जन साहब, My position on the riots, I have made it very clear before. That is absolutely clear. The issue here is very simple. This press conference is about the kisans of this country and the fact that Mr. Narendra Modi refuses to waive one rupee of their loan and is ready to give 45,000 crores to a corrupt man. Okay, ek second, abhi khatam nahi kiya. Aur दूसरा सवाल राफेल की जेपीसी का सवाल है, इसलिए हम यहां प्रेस कॉन्फ्रेंस कर रहे हैं। सवाल एक पूछा, सवाल असं यह पूछा कि ताउमर कैद की सज़ा मगरों सज्जन कुमार के अस्तीफे से कांग्रेस का हुण स्टैंड की हैगा? इस सवाल से असी बहस करांगे। खास पैनल साढ़े इतने मौजूद है स्टूडियो के, उन्होंने तारुफ करा रहे हैं। विक्रमजीत सिंह सीनियर पत्रकार ने, विक्रमजीत सिंह तुहाडा बहुत स्वागत है। गुरतेज सिंह साबका आई एस सिख स्कॉलर ने, गुरतेज सिंह तुहाडा बहुत स्वागत है। हरदीप सिंह किंगरा कांग्रेस तो है, कांग्रेस से बुला रहे हैं, हरदीप सिंह किंगरा तुहाडा बहुत स्वागत है। मालविंद सिंह कंग भारतीय जनता पार्टी के बुला रहे हैं, मालविंद सिंह कंग तुहाडा बहुत स्वागत है। चरण सिंह बराड़ श्रोमणी अकाली दल बुला रहे हैं, चरण सिंह बराड़ तुहाडा बहुत स्वागत है। सब तो पहला सवाल हरदीप सिंह किंगरा, हरदीप किंगरा, सज्जन कुमार को सज़ा सुनाई जा चुकी है, की है हजे भी कांग्रेस बोलती नहीं पई है, वजह की है? नहीं, ऐसी कोई गल नहीं है। सब तो पहला तो बहुत ही दुख भरिया चैप्टर है भारत के इतिहास के, जो भी 1984 होना लोगों ने किया, ओवर एंथुजिस्टिक होके किया, जिन्ना कांग्रसियों ने किया, इदा कह सकते हो वो कांग्रेस के मैंबर से, ये कोई शक नहीं कहने ना ही कोई मैनू डर है ये कहने, वो कांग्रेस पार्टी के मैंबर से उन्होंने जिन्हों के उत्ते जिन्होंने कैद हुई है, ये कोई दो राय नहीं है। लेकिन कई बार कई जथेबंदियों के जोड़े मैंबर है
ਉਹ ਵੱਧ ਚੜ੍ਹ ਕੇ ਹਿੱਸਾ ਲੈ ਲੈਂਦੀ ਹੈ ਕਿਸੇ ਗੱਲ ਦੇ ਵਿੱਚ ਅਤੇ ਇਸ ਤਰ੍ਹਾਂ ਦਾ ਜਿਹੜਾ ਹਾਲਾਤ ਪੈਦਾ ਕਰ ਦਿੰਦੇ ਨੇ ਜਿਹਨੂੰ ਬਾਅਦ ਦੇ ਵਿੱਚ ਉਸ ਸੰਸਥਾ ਨੂੰ ਜਿਹੜਾ ਉਹ ਡਿਫੈਂਡ ਕਰਨਾ ਬਹੁਤ ਔਖਾ ਹੋ ਜਾਂਦਾ ਹੈਗਾ। ਇਹੀ ਹਾਲਤ ਜਿਹੜੀ ਹੈ ਉਹ ਕਾਂਗਰਸ ਨੇ ਭੁਗਤੀ ਹੈ ਇੰਨਾ ਚਿਰ। ਤੇ ਰਾਹੁਲ ਗਾਂਧੀ ਕਿਉਂ ਡਿਫੈਂਡ ਕਰਦੇ ਪਏ ਆ? ਡਿਫੈਂਡ ਮੈਂ ਕਹਿੰਦਾ ਵੀ ਡਿਫੈਂਡ ਕਰਨਾ ਔਖਾ ਹੋ ਜਾਂਦਾ ਹੈ ਜਥੇਬੰਦੀਆਂ ਦੇ ਵਿੱਚ ਰਹਿਣ ਵਾਲੇ ਕਈ ਲੋਕ। ਰਾਹੁਲ ਗਾਂਧੀ ਲਈ ਔਖਾ? ਕਈ ਬੰਦੇ, ਕਈ ਬੰਦਿਆਂ ਨੇ ਵੀ ਔਖਾ, ਕਈ ਲੋਕਾਂ ਨੇ ਸਿੱਖ ਜਥੇਬੰਦੀਆਂ ਦੇ ਵਿੱਚ ਰਹਿ ਕੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਤੇ ਸਿੱਖਾਂ ਨੂੰ ਡਿਫੈਂਡ ਕਰਨਾ ਔਖਾ ਹੋਇਆ ਪਿਆ। ਪ੍ਰਧਾਨ ਲਈ ਵੀ ਔਖਾ? ਦੇਖੋ ਮੈਂ ਤੁਹਾਨੂੰ ਦੱਸਦਾ, ਸਜ਼ਾ ਹੋ ਚੁੱਕੀ ਹੈ, ਹੁਣ ਤਾਂ ਸਜ਼ਾ ਨਹੀਂ ਨਹੀਂ ਜਿਹੜੀ ਮੈਂ ਤੈਨੂੰ ਗੱਲ ਦੱਸਦਾ, ਮੇਰੀ ਕੇਪੀ ਸਿੰਘ ਮੇਰੀ ਗੱਲ ਸੁਣੋ, ਕਈ ਸਿੱਖ ਜਥੇਬੰਦੀਆਂ ਨੇ ਇਹੋ ਜਿਹੀਆਂ ਹਰਕਤਾਂ ਕੀਤੀਆਂ ਸਿੱਖ ਬਣ ਕੇ ਕਿ ਸਿੱਖਾਂ ਨੂੰ ਡਿਫੈਂਡ ਕਰਨਾ ਉਹ ਔਖਾ ਹੋ ਜਾਂਦਾ ਹੈ। ਕਈ ਵਾਰੀ ਸਾਨੂੰ ਸਿੱਖ ਹੁੰਦੇ ਉਹਨਾਂ ਸਿੱਖਾਂ ਦੀ ਗੱਲ ਮੈਂ ਕਰਨ ਲੱਗਾ, ਸਿੱਖ ਡਿਫੈਂਡ ਕਰਨੇ ਔਖੇ ਹੋ ਜਾਂਦੇ ਆ। ਮੈਂ ਗੱਲ ਕਰ ਲੂੰਗਾ, ਮੈਂ ਤੁਹਾਨੂੰ ਤੁਹਾਡੀ ਪਾਰਟੀ ਦਾ ਸਵਾਲ ਕਰ ਰਿਹਾ, ਤੁਹਾਡੀ ਪਾਰਟੀ ਲਈ ਹਜੇ ਵੀ ਕੀ ਔਖਾ ਹੈ? ਇਸ ਤਰ੍ਹਾਂ ਕਈ ਕਾਂਗਰਸ ਦੇ ਵਿੱਚ ਲੋਕਾਂ ਨੇ ਇਹੋ ਜਿਹੀਆਂ ਹਰਕਤਾਂ ਕੀਤੀਆਂ ਨੇ। ਜਥੇਬੰਦੀ ਦੇ ਉੱਤੇ ਨਹੀਂ ਤੁਸੀਂ ਕਿਸੇ ਨੂੰ ਦੋਸ਼ ਦੇ ਸਕਦੇ, ਤੁਸੀਂ ਉਹਨਾਂ ਇੰਡੀਵਿਜੁਅਲ ਨੂੰ ਦੋਸ਼ ਦਿਓ, ਉਹਨਾਂ ਇੰਡੀਵਿਜੁਅਲ ਨੂੰ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਹੈ। ਸ਼ਾਇਦ ਇਹ ਵੀ ਸਜ਼ਾ ਘੱਟ ਹੈ ਉਹਨਾਂ ਇੰਡੀਵਿਜੁਅਲ ਵਾਸਤੇ ਜਿਹੋ ਜਿਹੇ ਕੰਮ ਉਹਨਾਂ ਨੇ ਕੀਤੇ। ਮਰ ਚੁੱਕੀ ਹੈ ਯਾਨੀ ਕਿ ਤੁਹਾਡੀ ਨੈਤਿਕਤਾ ਮਰ ਚੁੱਕੀ ਹੈ? ਬਿਲਕੁਲ ਨਹੀਂ ਮਰੀ, ਤਾਂ ਵੀ ਉਹਨੂੰ ਪਾਰਟੀ 'ਚ ਰੱਖਿਆ ਨਹੀਂ ਦੇਰ। ਫਿਰ ਉਹੀ ਗੱਲ, ਉਹ ਅੱਜ ਅਸਤੀਫਾ ਦੇ ਰਿਹਾ, ਕੱਲ੍ਹ ਤੱਕ ਤੁਹਾਨੂੰ ਪਤਾ ਨਹੀਂ ਸੀਗਾ ਵੀ ਮੁੱਢਲੀ ਮੈਂਬਰਸ਼ਿਪ ਵੀ ਹੈਗੀ ਜਾਂ ਨਹੀਂ ਹੈਗੀ। ਤੁਹਾਡੇ ਬੁਲਾਰੇ ਇਸ ਸਵਾਲ ਤੋਂ ਭੱਜਦੇ ਰਹੇ ਹਰਦੀਪ ਸਿੰਘ ਇੰਦਰਾ, ਕੋਈ ਮਾਫ ਕਰਨਾ, ਕੋਈ ਬੁਲਾਰੇ ਇਹਦੇ ਤੋਂ ਸਵਾਲ ਤੋਂ ਨਹੀਂ ਭੱਜਦੇ। ਜਿਨ੍ਹਾਂ ਬੰਦਿਆਂ ਨੇ ਉਹ ਕਾਨੂੰਨੀ ਹਰਕਤ ਜਿਹੜੀ 1984 ਦੇ ਵਿੱਚ ਹੋਈ ਹੈ ਕੀਤੀ ਹੈ, ਉਹਨਾਂ ਨੂੰ ਸਜ਼ਾ ਜਿੰਨੀ ਮਿਲੇ ਉਹ ਘੱਟ ਤੋਂ ਘੱਟ ਹੈ। ਟਾਈਟਲ ਬਾਰੇ ਕੀ ਖਿਆਲ ਹੈ? ਜੇ ਟਾਈਟਲਰ ਦੋਸ਼ੀ ਹੈ ਤਾਂ ਉਹਨੂੰ ਵੀ ਸਜ਼ਾ ਇਸ ਤੋਂ ਵੱਧ ਮਿਲਣੀ ਚਾਹੀਦੀ ਹੈ। ਬਾਹਰ ਨਹੀਂ ਕੱਢਿਆ ਜਾਵੇਗਾ ਟਾਈਟਲ? ਦੇਖੋ ਫਿਰ ਉਹੀ ਗੱਲ ਤੁਸੀਂ ਕਰਦੇ ਹੋ, ਸੰਸਥਾ ਸੰਸਥਾ ਹੁੰਦੀ ਹੈ, ਵਿਅਕਤੀ ਵਿਅਕਤੀ ਹੁੰਦਾ। ਟਾਈਟਲਰ ਸੰਸਥਾ, ਸੰਸਥਾ ਵੱਡੀ ਹੁੰਦੀ ਹੈ, ਵਿਅਕਤੀ ਜਿਹੜੀ ਹੈ। ਸੱਜਣ ਸੰਸਥਾ ਸੀ, ਟਾਈਟਲਰ ਸੰਸਥਾ ਨਹੀਂ ਸੀ ਸੰਸਥਾ, ਨਾ ਟਾਈਟਲਰ ਸੰਸਥਾ ਹੈ ਨਾ ਸੱਜਣ ਸੰਸਥਾ ਨਹੀਂ ਸੀ, ਜਿਹਨੂੰ ਕੱਲੇ ਸਿਰੇ ਨੂੰ ਮਾਰਿਆ ਗਿਆ ਗੱਲਾਂ 'ਚ ਟਾਇਰ ਪਾ ਕੇ, ਉਹ ਸੰਸਥਾ ਨਹੀਂ ਸੀ। ਫਿਰ ਉਹੀ ਗੱਲ, ਉਹ ਤਾਂ ਪੂਰੀ ਨਸਲ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਬਿਲਕੁਲ, ਦੇਖੋ ਮੈਂ ਆਪ ਉਸ ਵੇਲੇ ਸਫ਼ਰ ਕੀਤਾ, ਲੇਕਿਨ ਜਿਸ ਬੰਦੇ ਨੇ ਸੁੰਦਰ ਨਗਰ ਦੇ ਵਿੱਚੋਂ ਕੰਮ ਕੀਤਾ ਸੀ ਉਹਦਾ ਕਾਂਗਰਸ ਨਾਲ ਕੋਈ ਸੰਬੰਧ ਨਹੀਂ ਸੀ, ਉਹਦਾ ਨਾਂ ਜੱਗਾ ਸੀ, ਤੁਸੀਂ ਅੱਜ ਵੀ ਪਤਾ ਕਰ ਸਕਦੇ ਹੋ। ਉਸ ਨੇ ਦੁਕਾਨਾਂ ਅੱਗੇ ਅੱਗੇ ਹੋ ਕੇ ਸੜਵਾਈਆਂ ਸੀ। ਇਹਨਾਂ ਦਾ ਸੰਬੰਧ ਹੈ ਜਾਂ ਨਹੀਂ? ਉਹ ਨਾ ਉਹ ਇਹਨਾਂ ਦਾ ਸੰਬੰਧ ਹੈ ਜਾਂ ਨਹੀਂ ਸੜਵਾਈਆਂ ਸੀ? ਹਰਦੀਪ ਸਿੰਘ ਮੈਨੂੰ ਪਤਾ ਇਸ ਗੱਲ ਦਾ, ਤੁਸੀਂ ਕੁਮਾਰੇ ਉਸ ਕਰਕੇ ਮੈਂ ਸਫਰਰ ਆ, ਮੈਂ ਉਸ ਵੇਲੇ ਸਫਰਰ ਆ, ਮੈਂ ਵੀ ਇੱਕ ਰਾਤ ਜਿਹੜੀ ਆਪਦੇ ਘਰੋਂ ਬਾਹਰ ਕੱਟੀ ਸੀ ਲੋਕਲ ਅਫਸਰ ਹੁੰਦਿਆਂ ਹੋਇਆਂ, ਲੇਕਿਨ ਉਸ ਵੇਲੇ ਜਿਹੜੇ ਮੂਹਰੇ ਬੰਦੇ ਲੱਗੇ ਹੋਏ ਸੀ ਉਹ ਐਂਟੀ ਸੋਸ਼ਲ ਐਲੀਮੈਂਟ ਸੀ, ਉਹਨਾਂ ਵਿੱਚੋਂ ਕਾਂਗਰਸ ਦਾ ਕੋਈ ਬੰਦਾ ਨਹੀਂ ਸੀ ਸੁੰਦਰ ਨਗਰ ਦੇ ਵਿੱਚ, ਅੱਜ ਵੀ ਤੁਸੀਂ ਪਤਾ ਕਰ ਸਕਦੇ ਹੋ। ਸੰਜੇ ਸਮਰਾਟ, ਸੋ ਕਾਂਗਰਸ ਇੱਕ ਸੰਸਥਾ ਹੈ। ਸੰਜੇ ਸਮਰਾਟ, ਕਾਂਗਰਸ ਇੱਕ ਸੰਸਥਾ ਹੈਗੀ ਹੈ, ਡਿਫੈਂਡ ਕਰਨਾ ਔਖਾ ਹੈਗਾ, ਮਜਬੂਰੀਆਂ ਬਹੁਤ ਜ਼ਿਆਦਾ ਹੈਗੀਆਂ, ਪਰ ਪਾਰਟੀ ਦੇ ਅੱਗੇ ਹੁਣ ਸਵਾਲ ਬੜੇ ਉੱਠ ਖੜੇ ਹੋਏ ਆ ਕਿ 34 ਸਾਲ ਬਾਅਦ ਜੇ ਸੱਜਣ ਕੁਮਾਰ ਨੂੰ ਸਜ਼ਾ ਦਿੱਤੀ ਜਾ ਚੁੱਕੀ ਹੈਗੀ ਹੈ, ਫੈਸਲਾ ਕੀਤਾ ਜਾ ਚੁੱਕਿਆ ਹੈਗਾ, ਹੁਣ ਕਾਂਗਰਸ ਕਹੇ ਕਿ ਹੁਣ ਤੁਸੀਂ ਕਾਂਗਰਸ ਤੋਂ ਕੀ ਚਾਹੁੰਦੇ ਹੋ? ਸਭ ਤੋਂ ਪਹਿਲੀ ਗੱਲ ਤਾਂ ਕਾਂਗਰਸ ਉਹ ਸੰਸਥਾ ਹੈ ਜਿਹਨੇ ਇਸ ਦੇਸ਼ ਨੂੰ ਦੋ ਭਾਗਾਂ 'ਚ ਵੰਡਿਆ ਆਜ਼ਾਦੀ ਵੇਲੇ, ਔਰ ਪੰਜਾਬ ਦਾ ਸਭ ਤੋਂ ਵੱਡਾ ਨੁਕਸਾਨ ਕੀਤਾ, ਢਿੱਡ ਤੋਂ ਪਾੜਿਆ। 88 ਲੱਖ ਲੋਕ ਬੇਘਰ ਹੋਏ, 10 ਲੱਖ ਦੇ ਕਰੀਬ ਜੋ ਅੰਕੜੇ ਦੱਸਦੇ ਆ ਮਾਰੇ ਗਏ, ਹਜ਼ਾਰਾਂ ਬੀਬੀਆਂ ਭੈਣਾਂ ਗੁੰਮ ਹੋਈਆਂ, ਬੱਚੇ ਗੁੰਮ ਹੋਏ। ਇਹ ਉਹੀ ਸੰਸਥਾ ਹੈ, ਇਹ ਉਹੀ ਸੰਸਥਾ ਹੈ ਜਿਹਦੇ 'ਚ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਜੇ ਅੰਗਰੇਜ਼ ਦੱਸ ਕੇ ਗਏ ਸੀ ਅਤੇ ਉਸੇ 'ਤੇ ਹੀ ਅੱਗੇ ਕਾਰੋਬਾਰ ਕਰਦੀ ਰਹੀ, ਔਰ ਅੱਜ ਤੀਕਰ ਸਿੱਖਾਂ ਨੂੰ ਉਸੇ ਕੈਟਾਗਰੀ 'ਚ ਹੀ ਕਾਂਗਰਸ ਪਾਰਟੀ ਨੇ ਰੱਖਿਆ। ਇਹ ਉਹੀ ਸੰਸਥਾ ਹੈ, ਇਹ ਉਹੀ ਸੰਸਥਾ ਜਿਹਦੇ 'ਚ ਮਾਨਯੋਗ ਹਾਈਕੋਰਟ ਦੇ ਜਸਟਿਸ ਸਾਹਿਬ ਨੂੰ ਇਹ ਕਹਿਣਾ ਪਿਆ ਕਿ ਆਜ਼ਾਦੀ ਤੋਂ ਬਾਅਦ ਭਾਵੇਂ ਉਹਨਾਂ ਨੇ 3-4 ਸਾਰੇ ਦੰਗਿਆਂ ਦਾ ਨਾਂ ਲਿਆ, ਪਰ ਜੇ ਸਭ ਤੋਂ ਵੱਡਾ ਮੈਂ ਉਹੀ ਕਹਿ ਰਿਹਾ ਨਾ ਜੀ, ਮੇਰੇ ਵਿੱਚ ਨਾ ਬੋਲਿਓ ਕਿੰਗਰਾ ਸਾਹਿਬ, ਮੈਂ ਤੁਹਾਨੂੰ ਟੋਕਿਆ ਨਹੀਂ ਜਮਾਂ ਵੀ, ਅਤੇ ਜਿੰਨਾ ਤੁਸੀਂ ਹੰਢਾਇਆ ਜੇ ਉਹਨੂੰ ਸੱਚ ਬਿਆਨ ਕਰਦੇ ਹੋ, ਜੇ ਐਜ਼ ਸਿੱਖ ਜੇ ਕਰਦੇ ਹੋ, ਤਾਂ ਮੇਰੇ ਖਿਆਲ ਕਾਂਗਰਸ 'ਚ ਸ਼ਾਇਦ ਨਾ ਹੁੰਦੇ। ਇੱਕ ਮੈਂ ਬੇਨਤੀ ਕਰਦਾ, ਮਾਫ਼ੀ ਚਾਹੁੰਦਾ ਮੈਂ। ਦੂਜੀ ਮੈਂ ਬੇਨਤੀ ਕਰਦਾ ਕਿ ਜਸਟਿਸ ਸਾਹਿਬ ਨੇ ਜਿਸ ਕਿਸਮ ਦਾ ਸਾਰੇ ਦੰਗਿਆਂ ਦੇ ਉੱਤੇ, ਭਾਵੇਂ ਉਹਨੇ ਗੁਜਰਾਤ ਦੰਗਿਆਂ ਦੀ ਗੱਲ ਕੀਤੀ, ਯੂਪੀ ਦੀ ਗੱਲ ਕੀਤੀ, ਹੋਰ ਵੀ ਕੀਤੀ, ਪਰ ਸਭ ਤੋਂ ਵੱਡੀ ਗੱਲ ਲਿਖੀ ਕਿ ਆਜ਼ਾਦੀ ਤੋਂ ਬਾਅਦ 1947 ਤੋਂ ਬਾਅਦ ਜੇ ਵੱਧ ਤੋਂ ਵੱਧ ਨੁਕਸਾਨ ਹੋਇਆ ਤਾਂ 1984 'ਚ ਹੋਇਆ, ਔਰ ਪੋਲੀਟੀਕਲ ਮਦਦ ਦੇ ਨਾਲ ਹੋਇਆ, ਮੌਕੇ ਦੀ ਜਿਹੜੀ ਪੋਲੀਟੀਕਲ ਕਾਂਗਰਸ ਪਾਰਟੀ ਸੀ ਉਹਦੀ ਮਦਦ ਨਾਲ ਹੋਇਆ, ਉਸੇ ਦੀ ਮਦਦ ਨਾਲ ਸਾਰੇ ਸਬੂਤ ਮਿਟਾ ਦਿੱਤੇ ਗਏ। ਮੈਂ ਦੋ ਗੱਲਾਂ ਕਰਨਾ, 1984 ਤੋਂ 99 ਤੱਕ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਰਹੇ, ਵੀਪੀ ਸਿੰਘ ਚੰਦਰ ਸ਼ੇਖਰ ਬਣ ਗਏ, ਉਹ ਵੀ ਕਾਂਗਰਸ ਪਾਰਟੀ ਦੀ ਸਪੋਰਟ ਨਾਲ ਬਣ ਗਏ, ਕੋਈ ਕਾਰਵਾਈ ਨਹੀਂ ਹੋਈ। ਜਦੋਂ ਵਾਜਪਾਈ ਸਾਹਿਬ ਬਣੇ ਨਾਨਾਵਤੀ ਕਮਿਸ਼ਨ ਬਣਿਆ ਅਤੇ ਤਾਂ ਜਾ ਕੇ FIR ਹੋਣ ਲੱਗੀਆਂ, ਅਤੇ ਇਸ ਕਰਕੇ ਇਹ ਵਾਕਈ ਸੰਸਥਾ, ਕਿਉਂਕਿ ਕਾਂਗਰਸ ਪਾਰਟੀ ਦੀ ਸਰਪ੍ਰਸਤੀ ਥੱਲੇ, ਮੌਕੇ ਦੇ ਪ੍ਰਧਾਨ ਮੰਤਰੀ ਦੀ ਸਰਪ੍ਰਸਤੀ ਥੱਲੇ ਇਹ ਖੁੱਲ੍ਹੇਆਮ ਜਿਹੜਾ ਸੀਗਾ ਇਹ ਕਤਲੇਆਮ ਹੋਇਆ ਸੀ, ਔਰ ਸਰਕਾਰੀ ਕਤਲੇਆਮ ਸੀਗਾ। ਔਰ ਉਮੀਦ ਕਰਦੇ ਹਾਂ ਜਿਵੇਂ ਸੱਜਣ ਕੁਮਾਰ ਅੱਜ ਸਜ਼ਾ 'ਚ ਜਾ ਰਿਹਾ, ਗਾਂਧੀ ਪਰਿਵਾਰ ਵੀ ਇਸ ਸਜ਼ਾ ਦੇ ਵਿੱਚ ਜਾਊਗਾ। ਮੈਂ ਇਸੇ ਸਵਾਲ 'ਤੇ ਆ ਰਿਹਾ, ਇੱਕ ਛੋਟਾ ਜਿਹਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਗਾਂਧੀ ਪਰਿਵਾਰ 'ਤੇ ਵਾਰ ਵਾਰ ਸ਼ਿਕੰਜਾ ਕੱਸਣ ਦੀ ਮੰਗ ਹੈ ਜਿਹੜੀ
ਬੜਾ ਔਖਾ ਹੁੰਦਾ ਇਸ ਡਿਬੇਟ ਦੇ ਵਿੱਚ ਪਾਰਟੀਸਪੇਟ ਕਰਨਾ ਕਾਂਗਰਸ ਦੇ ਬੁਲਾਰੇ ਲਈ ਬਹੁਤ ਔਖਾ ਹੈਗਾ ਹਰਦੀਪ ਸਿੰਘ ਕਿੰਗਰਾ ਇਹ ਚਾਹੇ ਬਾਅਦ ਵਿੱਚ ਪਾਰਟੀ ਵਿੱਚ ਸ਼ਾਮਲ ਹੋਏ ਆ ਪਹਿਲਾਂ ਤਾਂ ਇਹ ਸਰਕਾਰੀ ਅਧਿਕਾਰੀ ਰਹੇ ਹੈਗੇ ਆ ਪਰ ਰਾਹੁਲ ਗਾਂਧੀ ਲਈ ਕੀ ਔਖਾ ਹੈਗਾ ਹੁਣ ਕੌਣ ਜਵਾਬ ਦੇਵੇਗਾ ਵਿਕਰਮਜੀਤ ਦੇਖੋ ਰਾਹੁਲ ਗਾਂਧੀ ਲਈ ਜਵਾਬ ਦੇਣਾ ਬਹੁਤ ਜ਼ਰੂਰੀ ਹੈ ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਸੀ ਔਰ ਉਹਨਾਂ ਦੀ ਗ੍ਰੈਂਡ ਮਦਰ ਪ੍ਰਾਈਮ ਮਿਨਿਸਟਰ ਔਰ ਪ੍ਰਾਈਮ ਮਿਨਿਸਟਰ ਉਹਦੇ ਬਾਅਦ ਬਣੇ ਸੀਗੇ ਸੋ ਉਹਨਾਂ ਨੂੰ ਇੱਕ ਸਟ੍ਰੇਟ ਫਾਰਵਰਡ ਜਵਾਬ ਦੇਣਾ ਬਹੁਤ ਹੀ ਜ਼ਰੂਰੀ ਹੈ ਅਗਰ ਉਹ ਇਸ ਕੁਐਸਚਨ ਨੂੰ ਡੱਕ ਕਰਦੇ ਨੇ ਤਾਂ ਉਹ ਕਿਸੇ ਨਾ ਕਿਸੇ ਤਰ੍ਹਾਂ ਦੀ ਆਪਣੀ ਗਿਲਟ ਫੈਮਿਲੀ ਦੀ ਗਿਲਟ ਜਿਹੜੀ ਹੈ ਇਸ ਪੂਰੇ ਮੈਂ ਇਹਨੂੰ ਰਾਇਟ ਨਹੀਂ ਕਹਾਂਗਾ ਇਹਨੂੰ ਮੈਂ ਇੱਕ ਔਰਗਨਾਈਜ਼ਡ ਮੈਸੇਕਰ ਕਹਾਂਗਾ ਜਾਂ ਪੋਗਰੋਮ ਕਹਾਂਗਾ ਦੂਜੀ ਗੱਲ ਇਹ ਵੀ ਸਾਨੂੰ ਦੇਖਣੀ ਕਿ ਰਾਹੁਲ ਗਾਂਧੀ ਉਸ ਟਾਈਮ ਬੱਚੇ ਸੀਗੇ ਸੋ ਉਹਨਾਂ ਨੂੰ ਪਰਸਨਲੀ ਰਿਸਪੋਂਸੀਬਲ ਹੋਲਡ ਕਰਨਾ ਗਾਂਧੀ ਫੈਮਿਲੀ ਨੂੰ ਔਰ ਰਾਹੁਲ ਨੂੰ ਉਹਦੇ ਨਾਲ ਜੋੜਨਾ ਉਹ ਵੀ ਗਲਤ ਕੰਮ ਹੈ ਬਿਕੋਜ਼ ਹੀ ਵਾਜ਼ ਅ ਚਾਈਲਡ ਐਟ ਦੈਟ ਟਾਈਮ ਇਜ਼ ਹੀ ਰਿਸਪੋਂਸੀਬਲ ਫੋਰ ਹਿਸ ਗ੍ਰੈਂਡ ਮਦਰਸ ਹੂ ਹੈਜ਼ ਪਾਸਡ ਅਵੇ ਔਰ ਹਿਸ ਫਾਦਰਸ ਡੂਇੰਗ ਨੋ ਬਟ ਪੁਆਇੰਟ ਆਉਂਦਾ ਕਿ ਰਾਜੀਵ ਗਾਂਧੀ ਦਾ ਕੀ ਰੋਲ ਰਿਹਾ ਉਸ 84 ਦੇ ਪ੍ਰੋਗਰਾਮ ਜਾਂ ਮੈਸੇਕਰ ਵਿੱਚ ਔਰ ਉਹਦਾ ਰੋਲ ਸਾਨੂੰ ਬੜੀ ਕਲੀਅਰ ਇੰਡੀਕੇਸ਼ਨਸ ਨੇ ਕਿ ਰਾਜੀਵ ਗਾਂਧੀ ਦਾ ਮਾਇੰਡ ਕੀ ਸੀ ਰਾਜੀਵ ਗਾਂਧੀ ਦਾ ਮਾਇੰਡ ਸੀਗਾ ਉਹ ਉਸ ਪ੍ਰੋਗਰਾਮ ਨੂੰ ਇੱਕ ਰੈਸ਼ਨਲਾਈਜ਼ ਕਰ ਰਿਹਾ ਸੀ ਇੱਕ ਉਹਨੂੰ ਪ੍ਰੋਗਰਾਮ ਨੂੰ ਉਹਨਾਂ ਨੇ ਅਬੈਟਮੈਂਟ ਕੀਤੀ ਜਾਂ ਬਿਹਾਈਂਡ ਦਾ ਸੀਨ ਮੈਨੀਪੂਲੇਟ ਕੀਤਾ ਕਿਉਂਕਿ ਉਹਨਾਂ ਦੀ ਸਟੇਟਮੈਂਟ ਜਦ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ ਇੱਕ ਬੜੀ ਮੀਨਿੰਗਫੁਲ ਸਟੇਟਮੈਂਟ ਹੈ ਇੱਕ ਪ੍ਰਾਈਮ ਮਿਨਿਸਟਰ ਨੂੰ ਇਹੋ ਜਿਹੀ ਸਟੇਟਮੈਂਟ ਦੇਣੀ ਮੀਨਸ ਕਿ ਉਹ ਇੱਕ ਸਿਗਨਲ ਦੇ ਰਹੇ ਨੇ ਪਬਲਿਕ ਨੂੰ ਕਿ ਮੈਂ ਇਸ ਕੋ ਫਰਗਿਵ ਕਰਤਾ ਹੂੰ ਕੋਈ ਬਾਤ ਨਹੀਂ ਹੋ ਗਿਆ ਮੀਨਸ 3000 ਬੰਦੇ ਮਰ ਗਏ ਉਹ ਕਹਿੰਦਾ ਕੋਈ ਬਾਤ ਨਹੀਂ 3000 ਬੰਦੋ ਕੀ ਮੌਤ ਕੋਈ ਬਾਤ ਨਹੀਂ ਇਹ ਹਮੇ ਇਹ ਹੋਤਾ ਐਸੀ ਚੀਜ਼ ਹੈ ਸੋ ਇਸਕੋ ਹੀ ਵਾਜ਼ ਰੈਸ਼ਨਲਾਈਜ਼ਿੰਗ ਇਟ ਬਟ ਵੀ ਕਮ ਟੂ ਦਾ ਬੇਸਿਕ ਪੁਆਇੰਟ ਕਿ ਇਹ ਜਿਹੜਾ ਇਹ ਰਾਇਟ ਕਹਿ ਰਿਹਾ ਰਾਹੁਲ ਗਾਂਧੀ ਇਹ ਰਾਇਟ ਨਹੀਂ ਸੀ ਰਾਇਟ ਜਿਹੜਾ ਹੁੰਦਾ ਹੈ ਉਹ ਦੋ ਕਮਿਊਨਿਟੀਜ਼ ਵਿੱਚ ਕਲੈਸ਼ ਹੁੰਦਾ ਔਰ ਸਵਾਲ ਇਹ ਉੱਠਦਾ ਹੈ ਕਿ ਇਹਨੂੰ ਮੀਡੀਆ ਵੀ ਇਹੀ ਕਹਿੰਦੀ ਹੈ ਪੋਲੀਟੀਸ਼ੀਅਨ ਵੀ ਇਹੀ ਕਹਿੰਦੇ ਰਾਇਟ ਹੈ ਰਾਇਟ ਹੈ ਉਹਦੇ ਵਿੱਚ ਦੋ ਮਤਲਬ ਨੇ ਇਹਦੇ ਦੋ ਰਾਜ਼ ਜਾਂ ਮੋਟਿਵ ਨੇ ਇੱਕ ਤਾਂ ਜਿਹੜੀ ਗਵਰਨਮੈਂਟ ਦੇ ਜਿਹੜੇ ਔਰਗਨਸ ਆਫ ਦਾ ਸਟੇਟ ਜਿਹਨੂੰ ਕਹਿੰਦੇ ਨੇ ਪੁਲਿਸ ਕਹਿ ਲਓ ਇੰਟੈਲੀਜੈਂਸ ਕਹਿ ਲਓ ਹੋਮ ਮਿਨਿਸਟਰੀ ਕਹਿ ਲਓ ਤੁਹਾਡੇ ਜੂਰੇ ਡਿਪਾਰਟਮੈਂਟ ਜਿਹੜੇ ਰਿਸਪੋਂਸੀਬਲ ਹੈ ਫੋਰ ਲੋਅ ਐਂਡ ਆਰਡਰ ਉਹਨਾਂ ਦਾ ਜਿਹੜਾ ਰੋਲ ਹੈ ਉਹ ਛੁੱਪ ਜਾਂਦਾ ਇਫ ਯੂ ਕਾਲ ਇਟ ਅ ਰਾਇਟ ਸੈਕੰਡਲੀ ਆਪਾਂ ਜਦ ਰਾਇਟ ਕਹਿੰਦੇ ਹਾਂ ਇਹਦਾ ਮਤਲਬ ਦੋ ਕਮਿਊਨਿਟੀਜ਼ ਨੇ ਕਲੈਸ਼ ਕੀਤਾ ਦੰਗੇ ਹੋਏ ਲੜੇ ਮਰੇ ਇੱਕ ਦੂਜੇ ਨੂੰ ਕੱਟ ਵੱਢ ਦਿੱਤਾ ਠੀਕ ਹੈ ਉਹਦੇ ਨਾਲ ਇਹ ਹੁੰਦਾ ਕਿ ਦੋਨੋਂ ਕਮਿਊਨਿਟੀਜ਼ 'ਤੇ ਬਲੇਮ ਆ ਜਾਂਦੀ ਹੈ ਬਟ ਦਾ ਫੈਕਟ ਇਜ਼ ਕਿ ਇਟ ਵਾਜ਼ ਐਨ ਔਰਗਨਾਈਜ਼ਡ ਮੈਸੇਕਰ ਜਿਹਦੇ ਵਿੱਚ ਇੱਕ ਕਮਿਊਨਿਟੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਰਾਹੁਲ ਗਾਂਧੀ ਨੂੰ ਰਾਇਟ ਕਰ ਰਿਹਾ ਹੈ ਕੇਜਰੀਵਾਲ ਵੀ ਨੂੰ ਰਾਇਟ ਕਰ ਰਿਹਾ ਹੈ ਕੈਪਟਨ ਅਮਰਿੰਦਰ ਵੀ ਨੂੰ ਰਾਇਟ ਕਰ ਰਿਹਾ ਹੈ ਬਿਲਕੁਲ ਕਿਹਨੂੰ ਕਿਹਨੂੰ ਸਮਝਾਓਗੇ ਤੁਸੀਂ ਜਾ ਕੇ ਕਿਉਂਕਿ ਬੀਜੇਪੀ ਔਰ ਕਾਂਗਰਸ ਇਸ ਮਾਮਲੇ 'ਤੇ ਇੱਕ ਨੇ ਤੁਸੀਂ ਗੁਜਰਾਤ ਗੋਧਰਾ ਦੇ ਬਾਅਦ ਜਿਹੜੇ ਦੰਗੇ ਹੋਏ ਜਿਹਦੇ ਵਿੱਚ ਮਾਈਨੋਰਿਟੀ ਕਮਿਊਨਿਟੀ ਨੂੰ ਸਿੰਗਲ ਆਊਟ ਕਰਕੇ ਮੈਸੇਕਰ ਕੀਤਾ ਇਟ ਵਾਜ਼ ਆਲਸੋ ਕਾਲਡ ਪੋਸਟ ਗੋਧਰਾ ਰਾਈਟਸ ਉਹਦੇ ਵਿੱਚ ਵੀ ਚੀਫ ਮਿਨਿਸਟਰ ਨਰਿੰਦਰ ਮੋਦੀ ਦੀ ਐਡਮਿਨਿਸਟ੍ਰੇਸ਼ਨ ਦੇ ਅੰਡਰ ਇੱਕ ਕਮਿਊਨਿਟੀ ਨੂੰ ਮਾਰਿਆ ਗਿਆ ਉਹਦੇ ਵਿੱਚ ਪੂਰੀ ਪੁਲਿਸ ਦੀ ਕੰਪਲਿਸਿਟੀ ਔਰਗਨਸ ਆਫ ਦਾ ਸਟੇਟ ਦੀ ਪੂਰੀ ਕੰਪਲਿਸਿਟੀ ਉਸ ਟਾਈਮ ਦੇ ਹੋਮ ਮਿਨਿਸਟਰ ਦੀ ਕੰਪਲਿਸਿਟੀ ਸਭ ਨੂੰ ਪਤਾ ਕੀ ਹੈ ਇਹ ਦੂਜੀ ਗੱਲ ਹੈ ਕਿ ਸਾਡਾ ਜਿਹੜਾ ਕ੍ਰਿਮੀਨਲ ਸਿਸਟਮ ਆਫ ਜਸਟਿਸ ਰਾਈਟ ਅਪ ਟਿਲ ਦਾ ਟੋਪ ਲੈਵਲ ਆਫ ਜਸਟਿਸ ਸਾਨੂੰ ਫੇਲ ਕਰ ਗਿਆ ਔਰ ਉਹ ਅੱਜ ਤੱਕ ਉਹਨਾਂ 'ਤੇ ਕੋਈ ਨਹੀਂ ਇੱਕ ਮੇਰੀ ਗੱਲ ਸੁਣ ਲਓ ਪੂਰੀ ਆਈ ਐਮ ਜਸਟ ਗੋਇੰਗ ਟੂ ਕੰਪਲੀਟ ਆਈ ਡੋਂਟ ਵਾਂਟ ਟੂ ਟੇਕ ਮੋਰ ਟਾਈਮ ਵਟ ਆਈ ਐਮ ਸੇਇੰਗ ਇਜ਼ ਤੁਸੀਂ ਦੇਖੋ 84 ਔਰ 2002 ਵਿੱਚ ਸਟ੍ਰੇਟ ਪੈਰਲਲ 84 ਵਿੱਚ ਦਾ GOC ਡੈਲੀ ਏਰੀਆ ਵਾਜ਼ ਮੇਜਰ ਜਨਰਲ ਜਗਜੀਤ ਸਿੰਘ ਜੰਮਵਾਲ ਮੇਜਰ ਜੰਮਵਾਲ ਨੇ ਰਿਕਾਰਡ 'ਤੇ ਕਿਹਾ ਹੈ ਕਿ ਮੈਂ ਇਮੀਡੀਏਟਲੀ ਆਰਮੀ ਹੈੱਡਕੁਆਟਰਸ ਨੂੰ ਕਿਹਾ ਸੀ ਕਿ ਆਗਰਾ ਤੋਂ ਫੋਰਸਿਸ ਇਮੀਡੀਏਟਲੀ ਡਿਪਲੋਏ ਕਰੋ ਡੈਲੀ ਵਿੱਚ ਹਿਸ ਅਪੀਲ ਵਾਜ਼ ਇਗਨੋਰਡ ਬਾਈ ਆਰਮੀ ਹੈੱਡਕੁਆਟਰਸ 2002 ਵਿੱਚ ਲੈਫਟਨੈਂਟ ਜਨਰਲ ਜ਼ਮੀਰਉਦੀਨ ਸ਼ਾਹ ਆਰਮੀ ਨੂੰ ਲੈ ਕੇ ਲੈਂਡ ਕੀਤੇ ਨੇ ਅਹਿਮਦਾਬਾਦ ਹੀ ਰਿਕੁਐਸਟਡ ਦ CM ਟੂ ਸੈਂਡ ਟਰਾਂਸਪੋਰਟ ਫੋਰ ਦੀ ਆਰਮੀ ਫੋਰ ਵਨ ਡੇ ਦਾ ਟਰਾਂਸਪੋਰਟ ਵਾਜ਼ ਨੋਟ ਸੈਂਟ ਔਰ ਆਰਮੀ ਉੱਥੇ ਵੇਟ ਕਰਦੀ ਰਹੀ ਉਸ ਵਨ ਡੇ ਵਿੱਚ ਪੂਰਾ ਇਹਨਾਂ ਨੇ ਜੋ ਮੈਸੇਕਰ ਕਰਨਾ ਸੀ ਕਰ ਲਿਆ ਸੋ ਕਾਂਗਰਸ ਔਰ BJP ਇੱਕ ਕਿਸ਼ਤੀ ਵਿੱਚ ਬੈਠੇ ਨੇ ਇਹਨਾਂ ਦੀ ਆਈਡੀਓਲੋਜੀ ਐਜ ਫਾਰ ਐਜ ਮੈਸੇਕਰਸ ਐਂਡ ਪ੍ਰੋਗਰਾਮਸ ਇਜ਼ ਕੰਸਰਨਡ ਇਜ਼ ਦ ਸੇਮ ਮਨੋਜ ਸਿੰਘ ਕੰਗ ਵਿਕਰਮ ਜੀ ਸਰਾਂ ਨੇ ਬੜਾ ਇੰਪੋਰਟੈਂਟ ਪੁਆਇੰਟ ਚੁੱਕਿਆ ਹੈਗਾ ਕਿ ਤੁਹਾਡੀ ਜਿਹੜੀ ਵਿਚਾਰਧਾਰਾ ਇਹਨਾਂ ਮਸਲਿਆਂ ਨੂੰ ਲੈ ਕੇ ਇੱਕੋ ਜੀ ਹੈ ਇੱਕੋ ਕਿਸ਼ਤੀ 'ਚ ਬੈਠੇ ਹੋ ਤੁਸੀਂ ਸਵਾਲ ਤੁਹਾਡੇ ਤੋਂ ਇਹ ਪੁੱਛਿਆ ਜਾਣਾ ਲਾਜ਼ਮੀ ਹੈਗਾ ਜੇ 84 ਦਾ ਜਸਟਿਸ ਮਿਲਿਆ ਹੁੰਦਾ ਤਾਂ ਗੁਜਰਾਤ ਦੇ ਵਿੱਚ ਦੰਗੇ ਨਾ ਹੁੰਦੇ ਜੇ 84 ਸਿੱਖ ਜੈਨੋਸਾਈਡ ਦਾ ਇਨਸਾਫ ਮਿਲਿਆ ਹੁੰਦਾ ਤਾਂ ਤੁਹਾਡੀ ਵੀ ਹਿੰਮਤ ਨਾ ਪੈਂਦੀ ਕਿਉਂਕਿ ਜੀ ਜਿਹੜੀ ਇਸ ਜਜਮੈਂਟ ਦੀ ਮੈਂ ਸਮਝਦਾ ਸਭ ਤੋਂ ਇੰਪੋਰਟੈਂਟ ਗੱਲ ਵੀ ਹੈ ਜਿਹਨੂੰ ਗੌਰ ਕਰਨਾ ਚਾਹੀਦਾ ਉਹ ਇਹ ਹੈ ਵੀ
जज साहब ने क्लीयरली इस किया है भी पोलिटिकल पैट्रोनेज इस जेड़े सीगे उन्होंने सी सज्जन कुमार होवे चाहे जगदीश टाइटलर होवे चाहे धर्मदास शास्त्री ये सिंबल बन चुके हैं सिख कतलेआम के और ईवन कमलनाथ भी और ये सारे ही कांग्रेस के वड्डे लीडर है इल्जाम दोष असी ला सकते असी विरोधी हाँ पर जो एक जुडिशियल सिस्टम से एक हाईकोर्ट का जज अपनी जजमेंट लिखता है तो सानू उस गल नू बड़ी संजीदगी बड़ी गंभीरता विचार करना चाहिए एक गल दूसरा कांग्रेस ने लगातार लगातार इन्हां लोकां नू नवाजिया सज्जन कुमार तो 2004 तो लैके 9 तक भी लोग सभा के मैंबर रहे और जगदीश टाइटलर इंचार्ज रहे और बिहार के इंचार्ज रहे और जनरल सैकटरी कांग्रेस के रहे कमलनाथ साहब नू देखो कि वड्डी गल है उस दिन 84 का जिहड़ा है एक उम्मीद की किरण दिखी एक मतलब बहुत छोटी जी रिलीफ मैं कहूँगा बहुत वड्डा इंसाफ नहीं इहनूं कहूँगा क्योंकि लोगों का रूल ऑफ लॉ तो भरोसा सिख कम्यूनिटी का उठ चुकिया सी वो एक उम्मीद जागी है उस दिन कमलनाथ नूं मध्य प्रदेश का मुख्यमंत्री बनाया जाता है मेरा कहन तो भाव यह है ये लोगों की जिहड़े जिहड़े कांग्रेस के वड्डे वड्डे ऑफिस बीरर सी उस कतलेआम के सिंबल है और ये जज कह रहा मालवीय सिंह तुसीं जवाब नहीं दे रहे के ਤੁਹਾਡੇ ਤੇ ਸਵਾਲ ਇਹ ਉੱਠ ਰਿਹਾ ਹੈਗਾ ਕਿ ਗੁਜਰਾਤ ਦੰਗੇ ਤੁਸੀਂ ਕਰਵਾਏ ਆ ਤੁਸੀਂ ਉਸ ਤੇ ਮੁਲਜ਼ਮ ਹੋ ਮੈਂ ਕਹਿੰਦਾ ਵੀ ਗੁਜਰਾਤ ਦੰਗੇ ਜਿਹੜੇ ਆਏ ਉਹ ਵੀ ਅੰਡਰ ਜੁਡੀਸ਼ੀਅਲ ਸਿਸਟਮ ਉਹ 'ਚ ਬਹੁਤ ਸਾਰਿਆਂ ਨੂੰ ਲੋਕਾਂ ਨੂੰ ਸਜ਼ਾਵਾਂ ਹੋ ਚੁੱਕੀਆਂ ਕਈ ਤਰ੍ਹਾਂ ਦੀਆਂ 10 ਸਾਲ ਦੀ UPA ਸਰਕਾਰ ਨੇ BJP ਦੇ ਵੱਡੇ ਲੀਡਰਾਂ ਤੇ SIT ਬਿਠਾ ਕੇ ਵੀ ਇਨਕੁਆਇਰੀ ਕਰਵਾਈ ਆ ਜੇ ਉਹਦੇ 'ਚ ਵੀ ਕਿਸੇ ਦੀ ਇਨਵੋਲਵਮੈਂਟ ਹੋਊਗੀ ਤੇ ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ ਅਸੀਂ ਮੈਂ ਇਹ ਨਹੀਂ ਕਹਿ ਰਿਹਾ ਔਰ ਲੇਕਿਨ ਆਲਰੇਡੀ ਉਹ 'ਚ ਬਹੁਤ ਸਾਰੇ ਲੋਕਾਂ ਨੂੰ ਬਜਰੰਗ ਦਲ ਦੇ ਕਈ ਲੋਕਾਂ ਨੂੰ ਸਜ਼ਾ ਮਿਲ ਚੁੱਕੀ ਆ ਔਰ ਅੰਡਰ ਜਿਹੜਾ ਹੈਗਾ ਸਬ ਜੁਡਿਸ ਮੈਟਰ ਹੈ ਉਹ ਵੀ ਗੁਜਰਾਤ ਦਾ ਤੇ ਮੈਂ ਕਹਿੰਦਾ ਇਹਨੂੰ ਜਸਟੀਫਾਈ ਨਾ ਕਾਂਗਰਸ ਕਰੇ ਸਬ ਜੁਡਿਸ ਮੈਟਰ ਹੈ ਕਮਲਨਾਥ ਵਾਲਾ ਸਬ ਜੁਡਿਸ ਮੈਟਰ ਹੈ ਫਿਰ ਨਹੀਂ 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 ਟਾਈਟਲ ਵਾਲਾ ਵੀ ਸਬ ਜੁਡਿਸ ਮੈਟਰ ਮੈਂ ਕੀ ਕਹਿ ਰਿਹਾ ਤੁਸੀਂ ਮੈਂ ਪਹਿਲਾਂ ਸਟਾਰਟ ਕੀਤਾ ਵੀ ਇੱਕ ਸ਼ਬਦ ਵਰਤਿਆ ਗਿਆ ਜੱਜ ਸਾਹਿਬ ਦੁਆਰਾ ਵੀ ਪੋਲੀਟੀਕਲ ਪੈਟਰੋਨੇਜ ਕਿੰਨਾਂ ਨੂੰ ਆ ਜਿਹੜੇ ਕਾਂਗਰਸ ਦੇ ਆਫਿਸ ਬੀਰਰ ਸੀ ਔਰ ਉਹਨੂੰ ਜਸਟੀਫਾਈ ਕੀਤਾ ਜਿਸ ਤਰ੍ਹਾਂ ਵਿਕਰਮ ਸਿੰਘ ਹੋਣਾ ਨੇ ਕਿਹਾ ਰਾਜੀਵ ਗਾਂਧੀ ਨੇ ਇਹ ਵੱਡਾ ਰੁੱਖ ਜਦੋਂ ਗਿਰ ਡਿੱਗਦਾ ਤੇ ਧਰਤੀ ਹਿਲਦੀ ਆ ਪ੍ਰਾਈਮ ਮਿਨਿਸਟਰ ਨੂੰ ਜਸਟੀਫਾਈ ਕਰਨਾ ਵਾਪਸ ਆਉਂਗਾ ਤੁਹਾਡੇ ਕੋਲ ਕੇਪੀ ਇੱਕ ਗੱਲ ਵਿੱਚ ਪੁਆਇੰਟ ਨੋਟ ਕਰੋ ਕਿ ਇਟ ਇਜ਼ ਨਾਟ ਓਨਲੀ ਪੋਲੀਟੀਕਲ ਪੈਟਰਨੇਜ ਇਟ ਇਜ਼ ਪੈਟਰਨੇਜ ਆਫ ਦੀ ਆਰਗਨਸ ਆਫ ਦਾ ਸਟੇਟ ਇਟ ਇਜ਼ ਦਾ ਹਾਈਐਸਟ ਲੈਵਲ ਆਫ ਦੀ ਐਗਜ਼ੀਕਿਊਟਿਵ ਜਿਹੜਾ ਐਗਜ਼ੀਕਿਊਟਿਵ ਦਾ ਹਾਈਐਸਟ ਲੈਵਲ ਹੈ ਉਹ ਤੋਂ ਇਸ਼ਾਰਾ ਆਉਂਦਾ ਹੈ ਡਾਊਨ ਦਾ ਲਾਈਨ ਵੈਦਰ ਇਟਸ ਪੁਲਿਸ ਡਿਪਾਰਟਮੈਂਟ ਹੋਮ ਮਿਨਿਸਟਰ ਡਿਫੈਂਸ ਮਿਨਿਸਟਰ ਔਰ ਆਰਮੀ ਹੈੱਡਕੁਆਰਟਰਸ ਔਰ ਦਾ ਚੀਫ ਮਿਨਿਸਟਰ ਔਰ ਦਾ ਪ੍ਰਾਈਮ ਮਿਨਿਸਟਰ ਆਫਿਸ ਜਦ ਤੱਕ ਉੱਥੋਂ ਸਿਗਨਲ ਆਏਗਾ ਤੁਸੀਂ ਦੇਖੋ ਇੰਨੀਆਂ ਫੋਰਸਿਸ ਬੈਠੀਆਂ ਨੇ ਪੁਲਿਸ ਹੈ ਸੈਂਟਰਲ ਆਰਮ ਪੁਲਿਸ CAPF ਹੈਗੀ ਆਰਮੀ ਹੈਗੀ ਹੈ ਅਗਰ ਉਹਦੇ ਬਾਵਜੂਦ ਤਿੰਨ ਤਿੰਨ ਦਿਨ ਮੈਸਕੇਅਰ ਚੱਲ ਰਹੇ ਹਨ ਇਹਦਾ ਇਹੀ ਮਤਲਬ ਹੈ ਕਿ ਇਟ ਇਜ਼ ਨੋਟ ਪੋਲੀਟੀਕਲ ਓਨਲੀ ਇਟ ਇਜ਼ ਪੈਟਰਨੇਜ ਆਫ ਦੀ ਆਰਗਨਸ ਆਫ ਦਾ ਸਟੇਟ ਠੀਕ ਹੈ ਗੁਰਤੇਜ ਸਿੰਘ ਜੀ ਇੱਕ ਸਿੱਖ ਹੋਣ ਦੇ ਨਾਤੇ ਤੁਸੀਂ ਤਾਂ ਇਹਨਾਂ ਚੀਜ਼ਾਂ ਨੂੰ ਬਹੁਤ ਨੇੜਿਓਂ ਦੇਖਿਆ ਹੈਗਾ ਮੈਨੂੰ ਜ਼ਿਆਦਾ ਦੱਸਣ ਦੀ ਜ਼ਰੂਰਤ ਨਹੀਂ ਹੈਗੀ ਗੁਰਤੇਜ ਸਿੰਘ ਜੀ ਇੱਕ ਸਿੱਖ ਜਦੋਂ ਸੋਚਦਾ ਹੈਗਾ ਕਿ ਇਸ ਮੁਲਕ ਦੇ ਵਿੱਚ ਉਹਨੂੰ ਇਨਸਾਫ ਮਿਲੇਗਾ 34 ਸਾਲ ਇੱਕ ਦੋਸ਼ੀ ਨੂੰ ਸ਼ਰੇਆਮ ਘੁਮਾਇਆ ਜਾਂਦਾ ਉਹਨੂੰ ਉੱਚੀਆਂ ਉੱਚੇ ਅਹੁਦੇ ਦਿੱਤੇ ਜਾਂਦੇ ਹੈਗੇ ਆ ਉਸ ਸਿਆਸਤ ਨੂੰ ਕੌਣ ਕਟਹਿਰੇ 'ਚ ਖੜਾ ਕਰੇਗਾ ਦੇਖੋ ਗੱਲ ਇਹ ਹੈ ਕਿ ਇਸ ਦੇ ਵਿੱਚ ਹੁਣ ਕਾਂਗਰਸ ਪਾਰਟੀ ਦੀ ਸ਼ਮੂਲੀਅਤ ਵਗੈਰਾ ਦੇ ਬਾਰੇ ਗੱਲ ਚੱਲ ਰਹੀ ਹੈ ਲੇਕਿਨ ਇਸ ਤੋਂ 20 ਸਾਲ ਪਹਿਲਾਂ ਵੀ ਇਨਫੋਰਮੇਸ਼ਨ ਮੌਜੂਦ ਸੀ ਕਿ ਰਾਜੀਵ ਗਾਂਧੀ ਨੇ ਡਾਇਰੈਕਟ ਆਰਡਰ ਦਿੱਤੇ ਨੇ ਕਿ ਇਹ ਕਤਲੇਆਮ ਕਰੋ ਔਰ ਉਸ ਦੀ ਇੱਕ ਟੇਪ ਬੰਬੇ ਦੇ ਕਿਸੇ ਲੋਕਰ ਦੇ ਵਿੱਚ CBI ਦੇ ਡਿਪਟੀ ਡਾਇਰੈਕਟਰ ਦੇ ਹੱਥ ਲੱਗੀ ਸੀ ਜਿਹੜੀ ਉਸਨੇ ਮਨਮੋਹਨ ਸਿੰਘ ਨੂੰ ਪ੍ਰੈਜ਼ੈਂਟ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਲੈ ਜਾ ਤੂੰ ਇਸ ਨੂੰ ਮੇਰੇ ਕੋਲ ਨਾਲ ਲੈ ਕੇ ਆਈ ਉਸ ਵੇਲੇ ਉਹ ਮਿਨਿਸਟਰ ਹੁੰਦੇ ਸੀ ਮਨਮੋਹਨ ਸਿੰਘ ਸੋ ਗੱਲ ਇਹ ਨਹੀਂ ਹੈ ਗੱਲ ਇਹ ਹੈ ਕਿ ਇਹ ਡਾਇਰੈਕਟਲੀ ਕਾਂਗਰਸ ਪਾਰਟੀ ਨੂੰ ਛੱਡੋ ਸਾਰੇ ਹਿੰਦੁਸਤਾਨ ਨੇ ਮਿਲ ਕੇ ਇੱਕ 2% ਮਾਈਨੋਰਿਟੀ ਦੇ ਬਰਖਿਲਾਫ ਇਹ ਕਤਲੇਆਮ ਕੀਤਾ ਤੇ ਸਾਰੀਆਂ ਧਿਰਾਂ ਇਹਦੇ ਵਿੱਚ ਇਨਵੋਲਵਡ ਹਨਗੀਆਂ ਸਾਡੀਆਂ ਵੀ ਕਈ ਸਾਰੀਆਂ ਧਿਰਾਂ ਇਨਵੋਲਵਡ ਹਨਗੀਆਂ ਔਰ ਇਹਨਾਂ ਨੇ ਕੀ ਕੀਤਾ ਹੈ ਪਹਿਲਾਂ ਸਾਡੇ ਬਰਖਿਲਾਫ ਪ੍ਰੋਪਾਗੈਂਡਾ ਕੀਤਾ ਕਿ ਜੀ ਇਹ ਸਾਰੇ ਦੇ ਸਾਰੇ ਚੋਰ ਹਨ ਇਹ ਪਾਕਿਸਤਾਨ ਨਾਲ ਮਿਲੇ ਹੋਏ ਨੇ ਇਹਨਾਂ ਦੇ ਫੋਰਨ ਹੈਂਡ ਹੈ ਇਹ ਖਾਲਿਸਤਾਨ ਚਾਹੁੰਦੇ ਨੇ ਇਹ ਆਹ ਚਾਹੁੰਦੇ ਨੇ ਇਹ ਉਹ ਚਾਹੁੰਦੇ ਨੇ ਸਾਡੀ ਪੈਟਰੀਓਟਿਜ਼ਮ ਦੇ ਉੱਤੇ ਇਹ ਵੱਡੇ ਤੋਂ ਵੱਡਾ ਇਲਜ਼ਾਮ ਲਾਉਂਦੇ ਰਹੇ ਹਾਲਾਂਕਿ ਇਹਨਾਂ ਦੇ ਕੋਲ ਇਹਨਾਂ ਇਹ ਆਪਣੇ ਆਪ ਇਹਨਾਂ ਦੇ ਵਿੱਚੋਂ ਜੇ ਗਦਾਰਾਂ ਦੀ ਗਿਣਤੀ ਕਰੀਏ ਤਾਂ ਸਭ ਤੋਂ ਵੱਧ ਇਹਨਾਂ ਦੇ ਵਿੱਚੋਂ ਨਿਕਲਦੇ ਨੇ ਜਿਹੜੇ ਇਲਜ਼ਾਮ ਲਾਉਂਦੇ ਸਨ ਜਿਨ੍ਹਾਂ ਨੇ ਇਹ ਖਾਲਿਸਤਾਨ ਬਣਾਉਣ ਦੀਆਂ ਗੱਲਾਂ ਕਰਦੇ ਨੇ ਇਹਨਾਂ ਲੋਕਾਂ ਨੇ ਚਾਈਨਾ ਨੂੰ ਬੰਗਲਾਦੇਸ਼ ਨੂੰ ਪਾਕਿਸਤਾਨ ਨੂੰ ਕਿੰਨਾ ਏਰੀਆ ਦਿੱਤਾ ਦੇਸ਼ ਦਾ ਅਖੰਡ ਭਾਰਤ ਦੀਆਂ ਗੱਲਾਂ ਕਰਦੇ ਨੇ ਔਰ ਸਾਡੇ ਉੱਤੇ ਇਲਜ਼ਾਮ ਲਾਉਂਦੇ ਨੇ
सारा जिहड़ा मुल्क हैगा पार्लीमेंट दीयां डिबेट्स देख लो तुसीं उस समें दीयां जज दे मन दे विच इह गल आ गई और इस वेले माहौल इस तरह का बन गया जिस माहौल दे विच इह इस नूं कन्विक्ट करना जरूरी हो गया और लाहेवंद हो गया रूलिंग पार्टी वास्ते इह कन्विक्ट हो गया और जज साहब इस तरह के मिल गए जिहड़े कि अपनी कॉन्शियंस के अनुसार काम कर सकते सन तां इह सानूं कोई उम्मीद नहीं सिखां नूं देखो मैनूं गुरतेज सिंह एक सवाल का जवाब दे दो मैं फिर ब्रेक लूंगा सिखां नूं सियासी हथियार वजों वरत्या गया सिखां नूं सियासी हथियार वजों भी वरत्या गया और इन्हां नूं एक सोशल डोमिनेशन दे स्थापित करने वास्ते भी वरत्या गया इस फैसले तो बाद हुण भी लगदा है कि सिखां दे इस मुद्दे ते सियासत कीती जाएगी ते हथियार फिर बनाया जाएगा बिल्कुल कीती जाएगी जे जे इन्हां ने नहीं करना जे सिखां दे बारे इन्हां दा सिखां दे बारे मन बदलिया तां सब तों पहलां इह माफ़ी मंगण सब तों पहलां एक ट्रूथ एंड रिकनसीलिएशन कमिशन बनाउण उस दे विच सारे सारे कन्फेस करन इह राय इह जिहड़ा इहनूं राइट कह रहे है इह ऐसा मसला सी कि इक ठाणेदार रोक सकदा सी और इह प्राइम मिनिस्टर दे सारा सुप्रीम कोर्ट उत्थे बैठा सीगा जिहड़ा सुप्रीम कोर्ट बाद दे विच कहिंदा है कि जी इक स्वामी जी जिहड़े योगा वाले सीगे इहनां नूं रात नूं डिस्टर्ब करता ते असीं स्टे दिंदे आ ਉਹ ਸੁਪਰੀਮ ਕੋਰਟ ਉੱਥੇ ਬੈਠਾ ਸੀ ਔਰ ਤਿੰਨ ਦਿਨ ਉਸਨੂੰ ਇਹ ਹੋਸ਼ ਨਹੀਂ ਆਈ ਕਿ ਲੋਕ ਆਲੇ ਦੁਆਲੇ ਦੁਨੀਆਂ ਦੀਆਂ ਲਾਸ਼ਾਂ ਵਿੱਚ ਮੈਂ ਇਹ ਸਵਾਲ ਤੁਹਾਡੇ ਸਾਰੇ ਵਾਪਸ ਲੈ ਕੇ ਆਊਂਗਾ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਸੱਜਣ ਨੂੰ ਸਜ਼ਾ ਬਾਕੀਆਂ ਦਾ ਕੀ ਹੋਵੇਗਾ ਕਿਉਂਕਿ ਬਾਕੀਆਂ ਦਾ ਜੇ ਕੁਝ ਕਰਨਾ ਹੈਗਾ ਤਾਂ ਤੁਹਾਨੂੰ ਕਟਹਿਰੇ ਦੇ ਵਿੱਚ ਆ ਕੇ ਸਾਰਾ ਕੁਝ ਦੱਸਣਾ ਪਵੇਗਾ ਹੋਇਆ ਕੀ ਕੁਛ ਸੀਗਾ ਤੁਸੀਂ ਜੇ ਇੰਤਜ਼ਾਰ ਕਰਦੇ ਰਹੋ ਕਿ ਨਿਆਂ ਪ੍ਰਣਾਲੀ ਦੇ ਵਿੱਚ ਇੰਤਜ਼ਾਰ ਇੰਨਾ ਕਰਨਾ ਪਿਆ ਹੈਗਾ ਇਸ ਕੌਮ ਨੂੰ ਪੀੜਤਾਂ ਨੂੰ ਇੰਨਾ ਇੰਤਜ਼ਾਰ ਕਰਨਾ ਪਿਆ ਹੈਗਾ ਸਾਰੇ ਕਹਿੰਦੇ ਆ ਖੁਸ਼ੀ ਹੋਈ ਹੈ ਮੁਬਾਰਕਾਂ ਦੇ ਰਹੇ ਇੱਕ ਦੂਜੇ ਨੂੰ ਇਹ ਮੁਬਾਰਕਾਂ ਨਹੀਂ ਇਹ 34 ਸਾਲ ਦੇ ਉਹ ਹੰਝੂ ਹੈ ਜਿਹੜੇ ਉਹ ਦੱਬ ਕੇ ਬੈਠੇ ਹੋਏ ਸੀਗੇ ਉਹ ਹੰਝੂ ਨਿਕਲ ਰਹੇ ਹੈਗੇ ਇਹ ਖੁਸ਼ੀ ਦੇ ਹੰਝੂ ਵੀ ਨਹੀਂ ਮੈਂ ਇਹਨਾਂ ਨੂੰ ਕਹੂੰਗਾ ਬ੍ਰੇਕ ਤੋਂ ਵਾਪਸ ਆ ਰਿਹਾ ਤਾਂ ਉਮਰ ਕੈਦ ਦੀ ਸਜ਼ਾ ਮਗਰੋਂ ਸੱਜਣ ਕੁਮਾਰ ਦੇ ਅਸਤੀਫੇ ਅਤੇ ਕਾਂਗਰਸ ਦਾ ਹੁਣ ਕੀ ਸਟੈਂਡ ਹੈਗਾ ਹਰਦੀਪ ਸਿੰਘ ਕਿੰਗਰਾ ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਮੈਂ ਦੁਬਾਰਾ ਫਿਰ ਕਹਿ ਰਿਹਾ ਹੈਗਾ ਤੁਹਾਡੇ ਲਈ ਬਹੁਤ ਔਖਾ ਹੈਗਾ ਇਸ ਡਿਬੇਟ ਦੇ ਵਿੱਚ ਆਉਣਾ ਤੁਹਾਡੇ ਕਈ ਸੱਜਣ ਆ ਜਿਹੜੇ ਉਹ ਨਹੀਂ ਪਹੁੰਚੇ ਹੈਗੇ ਇਸ ਡਿਬੇਟ ਤੋਂ ਉਹ ਕੰਨੀ ਕਤਰਾਂ ਦੇ ਰਹੇ ਨਹੀਂ ਆ ਸਕੇ ਹਰਦੀਪ ਸਿੰਘ ਕਿੰਗਰਾ ਤੁਸੀਂ ਆਏ ਹੋ ਪਰ ਸਵਾਲ ਇਹ ਬੜਾ ਮਹੱਤਵਪੂਰਨ ਹੈਗਾ ਕਿ ਗੁਰਤੇਜ ਸਿੰਘ ਹਰਨ ਜਿਹੜੀ ਗੱਲ ਕਹੀ ਆ ਕਿ ਇੱਕ ਤਾਂ ਤੁਸੀਂ ਜਨਤਾ ਦੀ ਕਚਹਿਰੀ ਦੇ ਵਿੱਚ ਆ ਕੇ ਸਾਰਾ ਕੁਝ ਸਾਫ਼ ਸਾਫ਼ ਦੱਸੋ ਇੱਕ ਟਰੁੱਥ ਕਮਿਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ ਗੁਰਤੇਜ ਸਿੰਘ ਬਿਲਕੁਲ ਇੱਕ ਟਰੁੱਥ ਕਮਿਸ਼ਨ ਦਾ ਜ਼ਿਕਰ ਕਰ ਰਹੇ ਆ ਕਾਂਗਰਸ ਦਾ ਸਟੈਂਡ ਕੀ ਹੈਗਾ ਮਾਫ਼ੀ ਟਰੁੱਥ ਕਮਿਸ਼ਨ ਕੀ ਕਰੂਗੀ ਕਾਂਗਰਸ ਹੁਣ ਕੁਛ ਤਾਂ ਦੱਸਣਾ ਪਵੇਗਾ ਨਾ ਤੁਹਾਨੂੰ ਸਟੈਂਡ ਆਪਣਾ ਦੇਖੋ ਜਿੱਥੋਂ ਤੱਕ ਕਮਿਸ਼ਨ ਸੈਟਅਪ ਕਰਨੇ ਹੁੰਦੇ ਹੈ ਉਹ ਰੂਲਿੰਗ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਮੈਨੂੰ ਇਸ ਗੱਲ ਦੇ ਵਿੱਚ ਕਹਿਣ ਦੇ ਵਿੱਚ ਕੋਈ ਵੀ ਸੰਕੋਚ ਨਹੀਂ ਹੈ ਬੇਸ਼ੱਕ ਮੈਂ ਕਾਂਗਰਸ ਪਾਰਟੀ ਦਾ ਮੈਂਬਰ ਹਾਂ ਕਿ ਭਾਰਤ ਇਹਨੂੰ ਹਿੰਦੁਸਤਾਨ ਕਹਿਣਾ ਵੀ ਗਲਤ ਹੈ ਜਿਹੜਾ ਹਿੰਦੁਸਤਾਨ ਕਹਿੰਦਾ ਉਹ ਵੀ ਓਡਾ ਹੀ ਖਤਰਨਾਕ ਹੈ ਜਿਹੜਾ ਖਾਲਿਸਤਾਨ ਹੈ ਇਹ ਭਾਰਤ ਹੈ ਮੇਰਾ ਦੇਸ਼ ਕਿਤੇ ਵੀ ਇਹਦਾ ਨਾਂ ਹਿੰਦੁਸਤਾਨ ਨਹੀਂ ਲਿਖਿਆ ਪਰ ਹਰ ਬੰਦਾ ਇਹਨੂੰ ਹਿੰਦੁਸਤਾਨ ਕਹਿੰਦਾ ਕਿਉਂ ਕਹਿੰਦਾ ਮੈਨੂੰ ਓਬਜੈਕਸ਼ਨ ਹੈ ਇਸ ਗੱਲ ਦੇ ਉੱਤੇ ਵੀ ਜੇ ਨਾਂ ਬਦਲਣਾ ਹੈ ਜੋਗੀ ਜੀ ਮੋਦੀ ਜੀ ਤਾਂ ਮੇਰੇ ਦੇਸ਼ ਦਾ ਨਾਂ ਭਾਰਤ ਹੈ ਇਹਨੂੰ ਚੰਗੀ ਤਰ੍ਹਾਂ ਨਾ ਲਓ ਇਹਨੂੰ ਹਿੰਦੁਸਤਾਨ ਕਹਿੰਦੇ ਹੋ ਤੁਹਾਡੇ 'ਤੇ ਵੀ ਕੇਸ ਦਰਜ ਹੋ ਸਕਦਾ ਹੈ ਇਹ ਹਿੰਦੁਸਤਾਨ ਨਹੀਂ ਹੈ ਇਹ ਭਾਰਤ ਹੈ ਸ਼ੁਰੂ ਤੋਂ ਹੀ ਪੋਲੀਟੀਕਲ ਪੈਟਰਨ ਜਿਹੜੀ ਹੈ ਉਹ ਇੱਕ ਇਹਨਾਂ ਨੇ ਜਿਹੜੀ ਕੰਗ ਸਾਹਿਬ ਨੇ ਗੱਲ ਕੀਤੀ ਹੈ ਮੇਰੇ ਵੀਰ ਨੇ ਮੈਨੂੰ ਬੜੀ ਖੁਸ਼ੀ ਹੈ ਕਿ ਨੌਜਵਾਨ ਨੇ ਇਹ ਗੱਲ ਕਹੀ ਹੈ ਇਹ ਪੋਲੀਟੀਕਲ ਪੈਟਰਨ ਕਦੋਂ ਖਤਮ ਹੋਏਗੀ ਇਹ ਉਦੋਂ ਖਤਮ ਹੋਏਗੀ ਜਦੋਂ ਲੋਕ ਚਾਹੁਣਗੇ ਇਹ ਲੋਕ ਰਾਜ ਹੈ ਮੇਰੇ ਸਵਾਲ ਦਾ ਜਵਾਬ ਨਹੀਂ ਦੇ ਰਹੇ ਲੋਕ ਉਹਨਾਂ ਲੋਕਾਂ ਨੂੰ ਚੁਣਦੇ ਨੇ ਮੈਂ ਦੋ ਸਵਾਲ ਕੀਤੇ ਤੁਹਾਨੂੰ ਦੋ ਸਵਾਲ ਕੀਤੇ ਸੀ ਜੇ ਲੋਕ ਉਹਨਾਂ ਲੋਕਾਂ ਨੂੰ ਚੁਣਦੇ ਨੇ ਤੇ ਮਾਫੀ ਇੱਥੇ ਗਾਈਆਂ ਨੂੰ ਮਾਰ ਦਿੱਤੇ ਬੰਦੇ ਮਾਰ ਦਿੱਤੇ ਜਾਂਦੇ ਨੇ ਹਰਦੇਸ਼ ਕਿੰਗਰਾ ਇੱਥੇ ਗਾਈਆਂ ਨੂੰ ਮਾਰ ਦਿੱਤੇ ਬੰਦੇ ਮਾਰ ਦਿੱਤੇ ਜਾਂਦੇ ਨੇ ਇੱਡੀ ਵੱਡੀ ਪੋਲੀਟੀਕਲ ਪੈਟਰਨ ਹੈ ਨਹੀਂ ਡਿਬੇਟ ਤਾਂ ਨਹੀਂ ਚੱਲੇਗੀ ਹਰਦੇਸ਼ ਕਿੰਗਰਾ ਦੋ ਸਵਾਲ ਕੀਤੇ ਹੈ ਟਰੁੱਥ ਕਮਿਸ਼ਨ ਤੇ ਮਾਫੀ ਟਰੁੱਥ ਕਮਿਸ਼ਨ ਤੁਸੀਂ ਕਿਹਾ ਕਿ ਜਿਹੜੀ ਰੂਲਿੰਗ ਪਾਰਟੀ ਹੈ ਉਹਦੀ ਜ਼ਿੰਮੇਵਾਰੀ ਹੈ ਜੇ ਟਰੁੱਥ ਕਮਿਸ਼ਨ ਪ੍ਰੈਜ਼ੈਂਟ ਸਰਕਾਰ ਉਹਨੂੰ ਸੈਟਅਪ ਕਰਦੀ ਹੈ ਤੇ ਕਰਦੇ ਡੇਅਰ ਦਿਖਾਵੇ ਟਰੁੱਥ ਕਮਿਸ਼ਨ ਫਿਰ 2002 ਦੇ ਡਿਮਾਂਡ ਕਰੋਗੇ ਤੁਸੀਂ ਡਿਮਾਂਡ ਕਰੋਗੇ 2002 ਡਿਮਾਂਡ ਕਰੋਗੇ ਵੀ ਟਰੁੱਥ ਕਮਿਸ਼ਨ ਕੱਢੇਗਾ ਤੁਸੀਂ ਡਿਮਾਂਡ ਕਰੋਗੇ ਸਾਰੇ ਤੁਸੀਂ ਸਾਰੇ ਜਿੰਨਾ ਕੁਝ ਹੋਇਆ ਤੁਸੀਂ ਸਾਰਿਆਂ ਲਈ ਡਿਮਾਂਡ ਕਰ ਦਿਓ ਦੇਖੋ ਜੇ ਸ਼ੁਰੂ ਤੋਂ ਲੈ ਕੇ ਜਦੋਂ ਦਾ ਦੇਸ਼ ਆਜ਼ਾਦ ਹੋਇਆ
ਦੇ ਉਦੋਂ ਤੋਂ ਲੈ ਕੇ ਅੱਜ ਤੱਕ ਦੇ ਹਰੇਕ ਫਸਾਦ ਕ੍ਰਿਮੀਨਲ ਤੇ ਦੰਗੇ ਬਾਰੇ ਟਰੁੱਥ ਕਮਿਸ਼ਨ ਸੈਟਅਪ ਕੀਤਾ ਜਾਂਦਾ, ਸਾਨੂੰ ਕੋਈ ਇਤਰਾਜ਼ ਨਹੀਂ ਕਰਦਾ। ਮਾਲਵਿੰਦਰ ਸਿੰਘ ਕਰ ਲੈਣੇ, ਤੁਸੀਂ ਟਰੁੱਥ ਕਮਿਸ਼ਨ ਕਾਇਮ ਕਰੋ ਕਰੋ ਉਸ ਟਰੁੱਥ ਕਮਿਸ਼ਨ ਦੇ ਵਿੱਚ ਜਿਹੜੇ ਉੱਤਰ ਪ੍ਰਦੇਸ਼, ਬਿਹਾਰ, ਜਿੱਥੇ ਜਿੱਥੇ ਦੰਗੇ ਹੋਇਆ ਉਹਨਾਂ ਦਾ ਜ਼ਿਕਰ ਹੋਵੇ, ਜਿਹੜੇ ਗੁਜਰਾਤ ਦੇ ਵਿੱਚ ਰਾਈਟਸ ਹੋਏ ਉਹਨਾਂ ਦਾ ਜ਼ਿਕਰ ਹੋਵੇ, ਜੇ ਸਿੱਖ ਜੈਨੋਸਾਈਡ ਹੋਇਆ ਉਹਨਾਂ ਦਾ ਜ਼ਿਕਰ ਹੋਵੇ, ਕਰੋਗੇ? ਔਰ ਦੋਸ਼ੀਆਂ ਨੂੰ ਸਜ਼ਾ ਮਿਲੇ, ਮੇਰੀ ਗੱਲ ਉਹ ਕਿਸੇ ਵੀ ਅਹੁਦੇ ਤੇ ਨਹੀਂ ਜੀ। ਗੱਲ ਇਹ ਹੈ ਜਦੋਂ ਜਿਹੜਾ ਬਰਾੜ ਸਾਹਿਬ ਨੇ ਗੱਲ ਕਹੀ ਸੀ ਤੁਸੀਂ ਉਹਨੂੰ ਉੱਤੇ ਗੌਰ ਨਹੀਂ ਕੀਤਾ, ਇਹ ਰੀਓਪਨ ਹੋਏ ਜਦੋਂ ਅਟਲ ਬਿਹਾਰੀ ਵਾਜਪੇਈ ਸਰਕਾਰ ਬਣੀ, ਨਾਨਾਵਟੀ ਕਮਿਸ਼ਨ ਵੀ ਉਦੋਂ ਬਣਿਆ, ਉਸ ਤੋਂ ਪਹਿਲਾਂ ਵੀ ਇਹ ਸਾਰੇ ਕੇਸ ਬੰਦ। ਸੁਣ ਲਓ ਨਾ, ਗੌਰ ਕੀਤਾ ਤੁਸੀਂ ਤੇ ਇੱਕ ਤਰਫਾ ਸੁਣਨਾ ਚਾਹੁੰਦੇ? ਨਹੀਂ ਨਹੀਂ, ਮੈਂ ਜਿਹੜਾ ਸਵਾਲ ਕੀਤਾ ਉਹਦਾ ਜਵਾਬ ਦੇ ਸਕਦੇ ਕੋਈ? ਮੈਂ ਜਵਾਬ ਹੈ ਨਹੀਂ ਹੁੰਦਾ। ਐਸਆਈਟੀ ਬਣੀ, ਡੇ ਟੂ ਡੇ ਹੇਅਰਿੰਗ ਹੋ ਰਹੀ ਹੈ, ਇਹ ਸਾਡੀ ਮੌਜੂਦਾ ਜਿਹੜੀ ਮੋਦੀ ਸਾਹਿਬ ਦੀ ਸਰਕਾਰ ਹੈ ਉਹਦੇ ਕਰਕੇ ਹੋ ਰਹੀ ਹੈ। ਦੁਬਾਰਾ ਰੀਓਪਨ ਹੋਏ ਕੇਸ, ਇਹ ਵੀ ਇਸ ਸਰਕਾਰ ਕਰਕੇ ਹੋਈ, ਜਦੋਂ ਵੀ ਥੋੜ੍ਹੀ ਬਹੁਤ ਵੀ ਸੁਣਵਾਈ ਹੋਈ ਆ ਅਤੇ ਜਿਹੜੀ ਗੈਰ ਕਾਂਗਰਸ ਸਰਕਾਰ ਹੈ ਐਨਡੀਏ ਦੀ ਉਹਦੇ ਟਾਈਮ ਹੋਈ ਹੈ। ਇਸ ਕਰਕੇ ਹਾਂ, ਇਹ ਮੈਂ ਬਿਲਕੁਲ ਜ਼ਿੰਮੇਵਾਰੀ ਨਾਲ ਕਹਿ ਸਕਦਾ ਹਾਂ ਵੀ ਉਸ ਭੀੜ 'ਚ ਹੋ ਸਕਦਾ ਕਿਹੜੀ ਕਿਹੜੀ ਆਰਗਨਾਈਜੇਸ਼ਨ ਦੇ ਬੰਦੇ ਹੋਣ, ਲੇਕਿਨ ਸਿੰਬਲ ਜਿਹੜੇ ਸੀ, ਜਿਹੜੇ ਆਗੂ ਸੀ ਉਹ ਕਾਂਗਰਸ ਸੀ। ਮੈਂ ਨਹੀਂ, ਮੈਂ ਜੇ ਆਰਐਸਐਸ ਦੇ ਹੋਣਗੇ ਤੇ ਉਹਨਾਂ ਤੇ ਵੀ ਸਜ਼ਾ ਹੋਵੇ। ਮੈਂ ਇੱਕ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ, ਹੋ ਸਕਦਾ ਅਲੱਗ ਅਲੱਗ ਆਰਗਨਾਈਜੇਸ਼ਨਾਂ ਦੇ ਬੰਦੇ ਹੋਣ, ਲੇਕਿਨ ਜਿਹੜੇ ਸਿੰਬਲ ਸੀ ਉਹ ਕਾਂਗਰਸ ਦੇ ਆਫਿਸ ਬੀਰਰ ਔਰ ਰਾਜੀਵ ਗਾਂਧੀ ਦੇ ਸਭ ਤੋਂ ਕਲੋਜ਼ਟ ਜਿਹੜਾ ਗਰੁੱਪ ਸੀ ਉਹ ਸਾਰੇ ਜਿਹੜੇ ਸੀ ਇਹਨੂੰ ਆਰਗਨਾਈਜ਼ ਕਰ ਰਹੇ ਸੀ, ਇਹਨੂੰ ਸਪੌਂਸਰ ਕਰ ਰਹੇ ਸੀ। ਟਰੁੱਥ ਕਮਿਸ਼ਨ ਦੇ ਬਾਰੇ ਤੁਸੀਂ ਜ਼ਿਕਰ ਨਹੀਂ ਕਰ ਰਹੇ? ਮੈਂ ਨਹੀਂ ਕਹਿੰਦਾ ਵੀ ਟਰੁੱਥ ਕਮਿਸ਼ਨ ਵਾਲੀ ਜਿਹੜੀ, ਦੇਖੋ ਦਿੱਲੀ ਕਮੇਟੀ ਨੇ ਔਰ ਤੁਸੀਂ ਮੈਥੋਂ ਕਹਿੰਦੇ ਸੀ ਡਿਮਾਂਡ ਕਰੋ, ਆ ਸਰਕਾਰ ਬੈਠੀ ਹੈ, ਸਰਕਾਰ ਨੇ ਐਸਆਈਟੀ ਬਣਾਈ ਹੈ, ਇਹਦਾ ਮਤਲਬ ਤੁਸੀਂ ਲੈ ਕੇ ਤੁਸੀਂ ਕਹਿੰਦੇ ਨਾ ਬਦਲਣਤੇ 55 ਸਾਲ ਤੁਸੀਂ ਰਾਜ ਕੀਤਾ, ਨਾ ਬਦਲ ਦਿੰਦਾ ਤੁਸੀਂ ਭਾਰਤ, ਤੁਸੀਂ ਰਖਵਾ ਦਿੰਦੇ ਮੇਰੇ ਭਾਰਤ ਦੇ ਵਿੱਚ ਗਾਈਆਂ ਪਿੱਛੇ ਬੰਦੇ ਮਾਰ ਦਿੰਦੇ ਆ, ਗਾਈਆਂ ਪਿੱਛੇ ਕਰੋ ਨਾ ਤੁਸੀਂ, ਗਾਂ ਮਰ ਕੇ ਬੰਦਾ ਮਾਰ ਦਿੰਦਾ, ਕਮਾਲ ਹੋ ਗਈ ਯਾਰ। ਟਰੁੱਥ ਕਮਿਸ਼ਨ ਬਣੇ ਤੇ ਡਿਮਾਂਡ, ਤੁਸੀਂ ਕਿਉਂ ਜਿਹੀਆਂ ਗੱਲਾਂ ਕਰਦੇ ਹੋ? ਗਾਈਆਂ ਪਿੱਛੇ ਬੰਦੇ ਮਰਵਾਈ ਜਾਂਦੇ ਆ ਪੋਲੀਟੀਕਲ ਪੈਟਰਨਾਈਜ਼ ਨਾਲ। ਗੱਲ 84 ਤੋਂ ਰਹੀ ਹੈ, ਮੈਨੂੰ ਤੁਹਾਡੇ ਦੋਨਾਂ ਦੀ ਸਿਆਸਤ ਤੇ ਸ਼ਰਮ ਆ ਰਹੀ ਹੈ। ਜਿਹੋ ਜਿਹੀ ਸਿਆਸਤ ਤੁਸੀਂ ਕਰਦੇ ਪਏ ਹੋ, ਤੁਸੀਂ ਗਾਵਾਂ ਸਿਆਸਤ ਕਰਦੇ ਹੋ, ਤੁਸੀਂ ਤਾਂ ਬੰਦੇ ਮਾਰੇ, ਇਨਸਾਨੀਅਤ ਦਾ ਕਤਲ ਕੀਤਾ ਤੁਸੀਂ, ਇਨਸਾਨੀਅਤ ਦਾ ਕਤਲ ਕੀਤਾ ਉਹਦੇ ਬਾਰੇ ਤੁਹਾਡੇ ਤੋਂ ਸਵਾਲ ਕਰੀਏ ਜਵਾਬ ਨਹੀਂ ਹੈਗਾ ਬਿਲਕੁਲ ਤੁਹਾਡੇ ਤੋਂ ਸਵਾਲ ਇਹ ਕੀਤਾ ਕਿ ਹੁਣ ਤੁਸੀਂ ਮਾਫੀ ਮੰਗੋਗੇ? ਦੇਖੋ ਜਿਹੜੇ ਬੰਦਿਆਂ ਨੇ ਕਸੂਰ ਕੀਤਾ ਹੈ, ਕਾਂਗਰਸ ਇੱਕ ਸੰਸਥਾ ਹੈ, ਸੰਸਥਾ ਕਦੇ ਕਸੂਰ ਨਹੀਂ ਕਰਦੀਆਂ ਹੁੰਦੀਆਂ, ਜਿਹੜੇ ਬੰਦੇ ਇੰਡੀਵਿਜੁਅਲ ਹੁੰਦੇ ਆ ਉਹ ਕਸੂਰ ਕਰਦੇ ਆ। ਮੈਂ ਤੁਹਾਨੂੰ ਕਹੀ ਜਾਂਦਾ ਤੁਹਾਡੀ ਪਾਰਟੀ ਗਾਂਧੀ ਪਰਿਵਾਰ ਤੇ ਸਕੰਜਾ ਕੱਸੋ, ਕਿੰਦੇ ਸਕੰਜਾ ਕੱਸੋ ਫਿਰ? ਇਹ ਤਾਂ ਕਹਿੰਦੇ ਸੰਸਥਾ ਨੂੰ ਬਦਨਾਮ ਕਰ ਰਹੇ ਤੁਸੀਂ। ਪਹਿਲੀ ਗੱਲ ਤਾਂ ਸੰਸਥਾ ਵੀ ਕਾਂਗਰਸ ਸੀ ਤੇ ਕਾਂਗਰਸ ਦਾ ਮੁਖੀ ਤੇ ਪ੍ਰਧਾਨ ਮੰਤਰੀ ਵੀ ਰਾਜੀਵ ਗਾਂਧੀ ਸੀ। ਇਸ ਕਰਕੇ ਜੇ ਸੰਸਥਾ ਦੇ ਜਾਂ ਸਰਕਾਰ ਦੇ ਜਾਂ ਸਾਰੇ ਕੁਛ ਦੇ ਥੱਲੇ ਇਹ ਕੁਛ ਹੋਇਆ, ਇੱਕ ਗੱਲ ਮੈਂ ਬਾਹਲੀਆਂ ਗੱਲਾਂ 'ਚ ਨਹੀਂ ਜਾਂਦਾ। ਪਹਿਲੀ ਗੱਲ ਤਾਂ ਟਰੁੱਥ ਕਮਿਸ਼ਨ ਦੀ ਗੱਲ ਕਰਦੇ ਆ, ਆਹ ਜਿਹੜੀ ਜੱਜਮੈਂਟ ਆਈ ਹੈ ਇਹ ਸਮਝ ਲਓ ਇਸ ਕਤਲੇਆਮ ਪ੍ਰਤੀ ਤਾਂ ਸ਼ਬਦ ਸ਼ਬਦ ਉਹਨਾਂ ਨੇ 200 ਪੇਜ ਦੀ ਮੈਂ ਅੱਜ ਕੱਢ ਕੇ ਸਾਰੀ ਪੜ੍ਹੀ ਨਹੀਂ ਗਈ, ਬਹੁਤ ਹਾਈਲਾਈਟ ਮੈਂ ਕਰ ਲਈ ਹੈ। ਤੁਸੀਂ ਪੜ੍ਹੋਗੇ ਤਾਂ ਸਾਰੀ ਗੱਲ 'ਚ ਹੀ ਰੋਸ ਖੜ੍ਹੇ ਹੋ ਜਾਂਦੇ ਆ, ਟਰੁੱਥ ਕਮਿਸ਼ਨ ਵਰਗਾ ਹੀ ਕੰਮ ਹੈਗਾ। ਇੱਕ ਦੂਜੀ ਮੈਂ ਬੇਨਤੀ ਕਰਦੇ ਹਾਂ, ਇਹ ਐਡੀ ਬੇਸ਼ਰਮੀ ਵਾਲੀ ਜਮਾਤ ਹੈ ਜਾਂ ਸੰਸਥਾ ਹੈ ਕਾਂਗਰਸ ਪਾਰਟੀ, 3 ਵਾਰੀ ਟਾਈਟਲਰ ਨੂੰ MP ਬਣਾਇਆ, 3 ਵਾਰੀ ਸੱਜਣ ਕੁਮਾਰ ਨੂੰ ਬਣਾਇਆ, ਕਮਲਨਾਥ ਅਤੇ HKL ਭਗਤ ਨੂੰ ਮਿਨਿਸਟਰ ਵੀ ਬਣਾਇਆ ਅਤੇ ਹੁਣ ਉਹਨੂੰ ਮੁੱਖ ਮੰਤਰੀ ਵੀ ਬਣਾਤਾ। ਮਤਲਬ ਕਿ ਉਹਨੂੰ ਪਾਰਟੀ ਦੇ ਵਿੱਚੋਂ ਨਾ ਕੱਢਣਾ। ਅੱਜ ਅਸੀਂ ਗਾਂਧੀ ਪਰਿਵਾਰ ਦੀ ਗੱਲ ਕਿਉਂ ਕਰਦੇ ਹਾਂ, ਜਿਹੜਾ ਤੁਸੀਂ ਸਵਾਲ ਪੁੱਛਿਆ, ਮੈਂ ਉਹਦਾ ਸਪਸ਼ਟ ਸ਼ਬਦਾਂ ਜਵਾਬ ਦਿੰਦਾ। ਇਹਨਾਂ 3-4 ਬੰਦਿਆਂ ਨੂੰ ਸਾਰੀਆਂ ਪਾਰਟੀਆਂ ਨੇ, ਸਾਰੇ ਨੁਮਾਇੰਦਿਆਂ ਨੇ ਵੱਖ ਵੱਖ ਤਰ੍ਹਾਂ ਨੇ ਮੰਗ ਕੀਤੀ ਵੀ ਇਹਨਾਂ ਨੂੰ ਘੱਟੋ ਘੱਟ ਪਾਰਟੀ 'ਚ ਤਾਂ ਕੱਢ ਦਿਓ। ਕੱਢਦੇ ਕਿਉਂ ਨਹੀਂ? ਕਿਉਂਕਿ ਸੱਚ ਦੱਸ ਦੇਣਗੇ ਕਿ ਰਾਜੀਵ ਗਾਂਧੀ ਨੇ ਕਿਹਾ ਸੀ। ਇਸ ਕਰਕੇ ਜ਼ਰੂਰਤ ਨਹੀਂ ਹੈ ਇਹਨਾਂ ਦੀ ਕਿ ਪਾਰਟੀ 'ਚੋਂ ਵੀ ਐਕਸਪੈਲ ਕਰ ਦੇ। ਜਿਨ੍ਹਾਂ ਨੇ ਇੱਕ ਮਿੰਟ ਬੋਲੋ, ਸਿੱਖ ਲੀਡਰਸ਼ਿਪ ਨੇ ਉਹਨਾਂ ਲੋਕਾਂ ਦਾ ਨਾਮ ਬੁਲਾਇਆ ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਮਾਡਲ ਤੋੜਿਆ। ਮੈਨੂੰ ਗੱਲ ਪੂਰੀ ਕਰ, ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਮਾਡਲ ਤੋੜਿਆ ਉਹਨਾਂ ਦਾ ਹੱਥ ਮਿਲਾਇਆ ਸਿੱਖ ਲੀਡਰਸ਼ਿਪ ਨੇ। ਕਿੱਥੋਂ ਦੀ ਸਿੱਖ ਲੀਡਰਸ਼ਿਪ ਹੈ ਇਹ? ਗੱਲ ਕਰ ਲੈਂਦੇ ਹੋ ਕਿੰਗਰਾ ਸਾਹਿਬ, ਉਹਨਾਂ ਲੋਕਾਂ ਨੂੰ ਨਹੀਂ ਮੇਰੇ ਬਣਾਇਆ ਜਿਨ੍ਹਾਂ ਨੇ ਅੱਜ ਕਾਤਲ ਜਮਾਤ 'ਚ ਬੈਠੇ ਹੋ, ਸੁਣਨ ਦੀ ਸਮਰੱਥਾ ਰੱਖੋ। ਮੈਂ ਇਹ ਬੇਨਤੀ ਕਰਦਿਆਂ ਕਿ ਕਮਲਨਾਥ ਵਰਗਿਆਂ ਨੂੰ ਕਿਉਂ ਡਰਦੇ ਮੁੱਖ ਮੰਤਰੀ ਬਣਾ ਰਿਹਾ? ਕੀ ਕਾਂਗਰਸ ਪਾਰਟੀ 'ਚ ਲੀਡਰਸ਼ਿਪ ਮੁੱਕ ਗਈ? ਸਿਰਫ ਇਸੇ ਕਰਕੇ, ਕਿਉਂਕਿ ਗਾਂਧੀ ਪਰਿਵਾਰ ਦੇ ਪੋਤੜੇ ਇਹ
ਗਲੀਆਂ 'ਚ ਫਲੋਰਨਗੇ ਜੇ ਕਿਤੇ ਇਹਨਾਂ ਨੂੰ ਮਨਾ ਕਰਦੇ। ਤੁਸੀਂ ਸਿੱਖਾਂ ਦੇ ਕਾਤਲ ਨੂੰ, ਤੁਸੀਂ ਸਿੱਖਾਂ ਦੇ ਕਾਤਲ ਨੂੰ DGP ਲਾਇਆ, ਦੱਸੋ ਕਿਉਂ ਲਾਇਆ? ਕਿਉਂਕਿ ਸੁਖਬੀਰ ਬਾਦਲ ਦੇ ਪੁੱਤਰੇ ਜਾਣਦਾ ਹੋ, ਉਹ ਸੁਖਬੀਰ ਬਾਦਲ ਦੇ ਪੁੱਤਰੇ ਜਾਣਦਾ, ਸਿਆਸੀ ਦੇ ਕਤਲੇ ਵਾਲੀ ਗੱਲ ਆਸੀ। ਨਹੀਂ ਨਹੀਂ, ਮੈਂ ਤੁਹਾਨੂੰ ਪੁੱਛਦਾ, ਪੋਲੀਟੀਕਲ ਪੈਟਰੋਨੇਜ, DGP ਦੀ ਬਹਿਸ ਹੋਈ ਹੈ, ਪੋਲੀਟੀਕਲ ਪੈਟਰੋਨੇਜ, ਇੱਕ ਮਿੰਟ, ਜਿਨ੍ਹਾਂ ਨੇ ਫੜ ਫੜ ਕੇ ਮਾਰਿਆ ਉਹਨਾਂ ਨੂੰ ਤੁਸੀਂ ਲਾਇਆ, ਕਿਉਂ ਲਾਇਆ? ਇੱਕ ਮਿੰਟ, ਕਿਉਂ ਜਵਾਬ? ਕਿਉਂ ਮੌਕੇ ਤੋਂ ਭਟਕ ਗਏ? ਪਲੀਜ਼ ਗੁਰਤੇਜ ਸਿੰਘ, ਇਹ ਵੀ ਜਵਾਬ ਦਿਓ ਤੁਸੀਂ, ਇੱਕ ਮਿੰਟ ਪਲੀਜ਼ ਗੁਰਤੇਜ ਸਿੰਘ ਜੀ, ਤੁਸੀਂ ਜਵਾਬ ਦਿਓ। ਜਿਹੜੀ ਗੱਲ ਅਕਾਲੀ ਦਲ ਕਹਿ ਰਿਹਾ ਹੈਗਾ ਕਿ ਅਸੀਂ ਗਾਂਧੀ ਪਰਿਵਾਰ ਤੇ ਇਸ ਕਰਕੇ ਇਲਜ਼ਾਮ ਲਾ ਰਹੇ ਹੈਗੇ ਆ, ਗਾਂਧੀ ਪਰਿਵਾਰ ਤੇ ਸ਼ਿਕੰਜਾ ਕਸਣ ਦੀ ਗੱਲ ਇਸ ਕਰਕੇ ਕਰ ਰਹੇ ਹੈਗੇ ਆ ਕਿ ਸਾਰੀਆਂ ਚੀਜ਼ਾਂ ਬਾਹਰ ਹੋਣੀ ਚਾਹੀਦਾ। HKL ਭਗਤ ਦਾ ਨਾਮ ਲਿੱਤਾ ਹੋਣਾ, ਟਾਈਟਰ ਦਾ ਨਾਮ ਲਿੱਤਾ, ਉਹ ਸਾਰੇ ਨਾਮ ਲੈ ਰਹੇ ਹੈਗੇ ਆ, ਕਹਿੰਦੇ ਕਮਲਾ ਦਾ ਨਾਮ ਦਿੱਤਾ ਹੈਗਾ, ਉਹ ਕਹਿੰਦੇ ਵੀ ਜੀ ਉਹਨਾਂ ਨੂੰ ਅਹੁਦੇ ਇਸ ਕਰਕੇ ਦਿੱਤੇ ਜਾ ਰਹੇ ਆ, ਜੇ ਨਾ ਦੇਣਗੇ ਤਾਂ ਗਾਂਧੀ ਪਰਿਵਾਰ ਦਾ ਜਿਹੜਾ ਝੂਠ ਹੈ ਜਿਹੜਾ ਉਹ ਬੇਨਕਾਬ ਹੋ ਜਾਏਗਾ, ਗਾਂਧੀ ਪਰਿਵਾਰ ਦੇ ਦੋਸ਼ ਹੈ ਜਿਹੜੇ ਬੇਨਕਾਬ ਹੋ ਜਾਣਗੇ। ਇਸ ਨੂੰ ਤੁਸੀਂ ਸੱਚਾਈ ਮੰਨਦੇ ਹੋ? ਦੇਖੋ ਇਹ ਬਿਲਕੁਲ ਸੱਚਾਈ ਹੈ। ਹਾਂ, ਕਿਉਂਕਿ ਗਾਂਧੀ ਪਰਿਵਾਰ ਦਾ ਤਾਂ ਮੈਨੂੰ ਨਹੀਂ ਪਤਾ, ਲੇਕਿਨ ਰਾਜੀਵ ਗਾਂਧੀ ਜਿਹੜੀ ਗੱਲ ਹੈ ਉਹ ਸਾਰੇ ਜੱਗ ਜ਼ਾਹਰ ਹੈ। ਉਸ ਦੀ ਟੇਪ ਦੇ ਬਾਰੇ ਮੈਂ ਤੁਹਾਨੂੰ ਜ਼ਿਕਰ ਕਰ ਚੁੱਕਾ ਹਾਂ। ਰਾਜੀਵ ਗਾਂਧੀ ਤਾਂ ਹੈ ਨਹੀਂ, ਜਿਸਨੇ ਵੀ ਦੇਖੋ ਹੁਣ ਰਾਜੀਵ ਗਾਂਧੀ ਹੈ ਨਹੀਂ, ਰਾਹੁਲ ਗਾਂਧੀ ਉਦੋਂ ਛੋਟੇ ਸੀ, ਵਿਕਰਮ ਜੀਤ ਰਾਣਾ ਨੇ ਜ਼ਿਕਰ ਕੀਤਾ, ਫਿਰ ਕੇਸ ਕਿੰਦੇ ਚੱਲੂਗਾ? ਨਾ ਹੋਵੇ, ਮਰਹੂਮ ਰਾਜੀਵ ਗਾਂਧੀ ਦੇ ਕੇਸ ਚੱਲੂਗਾ? ਬਿਲਕੁਲ। ਹਾਂ, ਬਹੁਤ ਸਾਰੇ ਮੁਲਕਾਂ ਦੇ ਵਿੱਚ ਪ੍ਰੋਵੀਜ਼ਨ ਹੈ ਕਿ ਮਰਿਆਂ ਦੇ ਉੱਤੇ ਕੇਸ ਚੱਲਦੇ ਨੇ, ਔਰ ਅੱਜ ਅਸੀਂ ਉਹਦੇ ਕੋਲੋਂ ਬਦਲਾ ਥੋੜਾ ਲੈਣਾ, ਅੱਜ ਦਾ ਅਸੀਂ ਉਸ ਨੂੰ ਨਸ਼ਰ ਕਰਨਾ ਹੈ ਕਿ ਇਸ ਨੇ ਕੀਤਾ ਕੀ ਹੈ, ਔਰ ਕੇਸ ਚੱਲਣਾ ਚਾਹੀਦਾ, ਸਾਰਾ ਕੁਝ ਸਾਹਮਣੇ ਆਉਣਾ ਚਾਹੀਦਾ ਦੁਨੀਆ ਦੇ ਕਿ ਕਿਸ ਤਰ੍ਹਾਂ ਦਾ ਆਦਮੀ ਸੀ ਜਿਹੜਾ ਕਿ ਪ੍ਰਧਾਨ ਮੰਤਰੀ ਬਣਿਆ ਦੇਸ਼ ਦਾ, ਔਰ ਉਹਦੇ ਮਨ ਦੇ ਵਿੱਚ ਆਹ ਸੀ ਕਿ 2% ਸਿੱਖਾਂ ਨੂੰ ਮਾਰ ਦਿਓ। ਉਹਨਾਂ ਦੀ ਟੇਪ ਦੇ ਬਾਰੇ ਮੈਂ ਤੁਹਾਨੂੰ ਦੱਸ ਚੁੱਕਿਆ, ਉਹ ਜਿਹਨੇ ਟੇਪ ਬਣਾਈ ਸੀ ਉਸਨੇ ਹੋਰ ਵੀ ਬਣਾਈਆਂ ਹੋਣੀਆਂ, ਔਰ ਇਹਨਾਂ ਦੀਆਂ ਜੇਬਾਂ ਦੇ ਵਿੱਚ ਹੋਣੀਆਂ ਸਾਰਿਆਂ ਦੀ। ਇਹ ਲੋਕ ਦੱਸਣਗੇ ਕਿ ਕਿਸ ਤਰ੍ਹਾਂ ਨਾਲ ਆਰਡਰਸ ਆਏ, ਇਹ ਸਰਕਾਰ ਦੇ ਆਰਡਰ ਤੋਂ ਬਿਨਾਂ, ਸਰਕਾਰ ਦੀ ਪੇਟਰੀ ਤੋਂ ਬਿਨਾਂ। ਕਮਲਨਾਥ, ਟਾਈਟਲਰ, HKL ਭਗਤ, ਜਿਨ੍ਹਾਂ ਜਿਨ੍ਹਾਂ ਦੇ ਜ਼ਿਕਰ ਕਰ ਰਿਹਾ ਉਹ ਕਾਂਗਰਸ ਦੀ ਮਜਬੂਰੀ ਹੈ। ਬਿਲਕੁਲ ਸਿੰਘ ਜੀ, ਬਿਲਕੁਲ। ਦੇਖੋ ਸਾਰਿਆਂ ਮੈਜੋਰਿਟੀ ਮਿਲੀ, ਜਿਹੜੀ ਕਦੇ ਨੀ ਮਿਲੀ ਸੀ। ਇਸੇ ਤਰ੍ਹਾਂ 2002 ਦੇ ਵਿੱਚ ਇਹਨਾਂ ਨੂੰ ਸਿੰਘ ਹੋਣੇ ਪ੍ਰੋਫੈਸਰ ਆਫ ਸਿੱਖਿਜ਼ਮ ਮੰਨਿਆ ਜਾਂਦਾ ਸਾਡਾ। ਇਹਨਾਂ ਨੇ ਇੱਕ ਗੱਲ ਕਹੀ, ਆਪਾਂ ਨੂੰ ਗੌਰ ਕਰਨਾ ਚਾਹੀਦਾ ਵੀ ਇੱਕ ਟੇਪ ਲੈ ਕੇ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਕੋ ਆਏ ਔਰ ਉਹਨਾਂ ਨੇ ਡਿਨਾਈ ਕਰਤਾ ਵੀ ਇਹਨੂੰ ਲੈ ਜਾ ਮੇਰੇ ਕੋ। ਇਹ ਬਹੁਤ ਹੀ ਸੀਰੀਅਸ ਔਰ ਸੰਜੀਦਾ ਗੱਲ ਹੈ, ਕਿਉਂ? ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਸਾਫ ਸੁਥਰੀ ਗੁਰਤੇਜ ਸਿੰਘ ਆਮ ਆਦਮੀ ਨਹੀਂ ਇਹ ਗੱਲ ਕਰ ਰਿਹਾ, ਇੱਕ ਬੜਾ ਪ੍ਰੋਫੈਸਰ ਆਫ ਸਿੱਖਿਜ਼ਮ ਮੈਂ ਗੱਲ ਕਰ ਰਿਹਾ, ਜਿਹੜਾ ਜਿਹੜੇ ਮੂੰਹ ਚੋਂ ਇਹ ਗੱਲ ਨਿਕਲੀ ਆ, ਇਹ ਵੀ ਗੱਲ ਜਿਹੜੀ ਹੈਗੀ ਹੈ ਵਿਚਾਰਨ ਵਾਲੀ ਆ, ਉਹ ਕਾਂਗਰਸ ਨੂੰ ਇਹਦਾ ਜਵਾਬ ਦੇਣਾ ਚਾਹੀਦਾ। ਠੀਕ ਹੈ, ਮੈਂ ਇੱਕ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਜਵਾਬ ਲੈਣੇ ਬਣਦੇ ਹੈਗੇ ਪਰ ਜਵਾਬ ਦੇਵੇਗਾ ਕੋਲ? ਸੱਜਣ ਨੂੰ ਸਜ਼ਾ ਦਾ ਐਲਾਨ ਹੋ ਚੁੱਕਿਆ, ਫੈਸਲਾ ਹੋ ਚੁੱਕਿਆ, ਬਾਕੀਆਂ ਦਾ ਕੀ ਹੋਵੇਗਾ? ਇਹ ਸਵਾਲ ਉਦੋਂ ਤੱਕ ਗੂੰਜਦਾ ਰਹੇਗਾ ਜਦੋਂ ਤੱਕ ਇਨਸਾਫ਼ ਨਹੀਂ ਮਿਲੇਗਾ। ਜੇ ਸੱਜਣ 34 ਸਾਲ ਤੱਕ ਘੁੰਮਦਾ ਰਿਹਾ ਤਾਂ ਫਿਰ ਕਿੰਨੇ ਹੋਰ ਆ ਜਿਹੜੇ ਘੁੰਮਦੇ ਰਹੇ ਹੈਗੇ ਆ? ਕਿੰਨੇ ਹੋਰ ਸੱਜਣ ਹੈਗੇ ਆ ਜਿਹਨਾਂ ਨੂੰ ਕਟਹਿਰੇ 'ਚ ਖੜਾ ਕਰਨਾ ਪਵੇਗਾ? ਕੌਣ ਖੜਾ ਕਰੇਗਾ? ਸਵਾਲ ਇਹ ਵੀ ਹੈਗਾ। ਬ੍ਰੇਕ ਤੋਂ ਵਾਪਸ ਆ ਰਿਹਾ ਤਾਂ ਉਮਰ ਕੈਦ ਦੀ ਸਜ਼ਾ ਮਗਰੋਂ ਸੱਜਣ ਕੁਮਾਰ ਦੇ ਅਸਤੀਫੇ 'ਤੇ ਕਾਂਗਰਸ ਦਾ ਹੁਣ ਸਟੈਂਡ ਕੀ ਹੈਗਾ? ਵਿਕਰਮਜੀਤ, ਜਿੰਨੇ ਨਾਮ ਇੱਥੇ ਲਏ ਗਏ ਆ ਪੈਨਲ ਦੇ ਵਿੱਚ, ਉਹਨਾਂ ਦਾ ਕੀ ਹੋਵੇਗਾ? ਇਸ ਸਵਾਲ ਦਾ ਜਵਾਬ ਵੈਸੇ ਤੁਹਾਡੇ ਕੋਲ ਹੈ ਨਹੀਂ ਗਾ, ਸਵਾਲ ਇਸ ਦਾ ਕਾਂਗਰਸ ਕੋਲ ਵੀ ਜਵਾਬ ਨਹੀਂ ਹੈਗਾ ਗਾ। ਵਿਕਰਮਜੀਤ, ਵਿਕਰਮਜੀਤ, ਫਿਰ ਜਵਾਬ ਲਵੇਗਾ ਕਿੱਥੋਂ? ਕੌਣ ਦੇਵੇਗਾ ਜਵਾਬ ਇਸ ਦਾ? ਰਾਹੁਲ ਗਾਂਧੀ ਤਾਂ ਕਹਿੰਦੇ ਮੈਂ ਅੱਜ ਇਸ ਮੁੱਦੇ 'ਤੇ ਗੱਲ ਨਹੀਂ ਕਰਨੀ, ਗੱਲ ਕਰੇਗਾ ਕੌਣ? ਦੇਖੋ, ਇਹ ਤਾਂ ਪੋਲੀਟੀਸ਼ੀਅਨ ਨੇ ਇੱਕ ਦੂਜੇ ਨੂੰ ਓਪਰਚੂਨ ਮੂਮੈਂਟ 'ਤੇ, ਇਹਨਾਂ ਨੂੰ BJP ਨੂੰ ਅੱਜ ਬੜਾ ਵਧੀਆ ਮੌਕਾ ਮਿਲ ਗਿਆ ਟੂ ਡਾਇਵਰਟ ਅਟੈਂਸ਼ਨ ਫਰੋਮ ਦੇਅਰ ਓਨ ਕਮਿਊਨਲਿਜ਼ਮ ਐਂਡ ਫੋਕਸ ਔਨ 84 ਦਾ ਜਿਹੜੀ ਕਨਵਿਕਸ਼ਨ ਹੋਈ ਹੈ ਸਟੇਟ। ਦੇਖੋ, 84 ਵਾਜ਼ ਅ ਟੈਂਪਲੇਟ, ਇੱਕ ਮਾਡਲ ਬਣਾਇਆ ਸੀ ਕਾਂਗਰਸ ਪਾਰਟੀ ਨੇ, ਪ੍ਰੋਗਰਾਮ ਔਰਗਨਾਈਜ਼ ਕਰਕੇ 425 ਸੀਟਾਂ ਲੋਕ ਸਭਾ 'ਚ ਰਾਜੀਵ ਗਾਂਧੀ ਜਿੱਤੇ ਸੀ ਔਨ ਅ ਕਮਿਊਨਲ ਕੈਂਪੇਨ, ਇਲੈਕਟੋਰਲ ਕੈਂਪੇਨ। ਸੇਮ 2002 ਵਿੱਚ ਗੋਡਰਾ ਵਿੱਚ ਨਰਿੰਦਰ ਮੋਦੀ ਜੀ ਜਦ CM ਸੀਗੇ, ਸੇਮ ਉਹਨਾਂ ਦਾ ਇੱਕ ਪੈਰਲਲ ਕਮਿਊਨਲ ਕੈਂਪੇਨ ਚੱਲਿਆ, ਉਹਦੇ ਵਿੱਚ ਵਨ ਸਾਈਡਡ ਮੈਸਕਰ ਆਫ ਅ ਮਾਈਨੋਰਿਟੀ ਹੋਈ। ਔਰ ਅੱਜ ਦੇਖੋ, 5 ਵਾਰੀ ਗੁਜਰਾਤ ਵਿੱਚ BJP ਕੰਜ਼ੈਕਟਿਵਲੀ ਅਸੈਂਬਲੀ ਇਲੈਕਸ਼ਨ ਜਿੱਤੀ ਹੈ। ਇਹਨਾਂ ਦੀ, ਮੈਂ ਪਹਿਲਾਂ ਵੀ ਇੱਕ ਗੱਲ ਹੀ ਕਹੀ ਹੈ ਕਿ ਇਹਨਾਂ ਦੀ ਆਈਡੀਓਲੋਜੀ ਅੰਦਰੋਂ ਰੀਜ਼ਨਸ ਆਫ ਦ ਇੰਡੀਅਨ ਸਟੇਟ ਕਹੀਏ ਕਮਿਊਨਲ ਹੈਗੀ ਹੈ। ਇਹਨਾਂ ਨੇ ਸਟੇਟ ਦੇ ਔਰਗਨਸ ਨੂੰ ਯੂਜ਼ ਕਰਕੇ, ਕਾਂਗਰਸ ਨੇ ਸਿੱਖਾਂ 'ਤੇ ਕੀਤਾ, ਉਹਨਾਂ ਨੇ ਮੁਸਲਮਾਨਾਂ 'ਤੇ ਕੀਤਾ। ਅੱਜ ਵੀ ਅੰਡਰ BJP ਰੂਲ ਇਨ UP ਲੈ ਲਓ ਤਾਂ, ਫੋਰ ਐਗਜ਼ਾਮਪਲ, ਕਮਿਊਨਲਿਜ਼ਮ ਐਟ ਦਾ ਗਰਾਊਂਡ ਲੈਵਲ ਹੋ ਰਹੀ ਆ, ਹਰ ਚੀਜ਼ ਕਮਿਊਨਲਾਈਜ਼ ਹੋ ਰਹੀ ਹੈ। ਔਰ ਅੱਜ ਜਿਹੜੇ ਸਾਡੇ ਵੱਡੇ ਲੀਡਰ BJP ਦੇ ਬੈਠੇ ਨੇ, ਉਹ ਉਹਨੂੰ ਕੰਡੈਮ ਨਹੀਂ ਕਰ ਰਹੇ। ਅੱਜ ਮੋਦੀ ਜੀ ਬਹੁਤ ਟਵਿੱਟਰ ਦੇ ਬਹੁਤ ਗ੍ਰੇਟ ਯੂਜ਼ਰ ਆਫ ਟਵਿੱਟਰ ਨੇ, ਲੋਕ ਲਿੰਚ ਹੋ ਰਹੇ ਨੇ ਗਾਂ ਦੇ ਉੱਪਰ,
or some other pretext and Modi ji is silent. So kiya, just like in 84, ek mahol build up kita gaya si against the Sikh community. Aur us da mahol da eh outcome hoya ke ek organized massacre hoya aur loka ne kya koi gal nahi ye theek hota hai. Ye to they invited it upon themselves. Same mahol musalmana de khilaf bhi build ho gaya kyunki minority ne ek din ohi massacre hunda hai. और एक साइडेड मैसेकर होंगे और वो भी होंगे कोई गल नहीं जी ये तो देश गदार हैं ये इनवेडर्स हैं ये पाकिस्तान के साथ मिले हुए हैं और वो आम लोग ने देखो जोड़े 84 भी सरदार मारे से उन्होंने सेंत सिंह बंत सिंह और ये जो खालिस्तान पिंडर वाले एंड ऑल दीज पीपल उन्होंने की ताल्लुक सी बहुत डिड दे हैव एनी कनैक्शन नो आम आदमियों को मारिया गया विद द हैल्प ऑफ द ऑर्गन्स ऑफ द स्टेट अगर असी एक गल ना समझिए ना कि जोड़े स्टेट की लॉ इनफोर्समेंट एजेंसीज ने जोड़ा स्टेट के क्रॉस चैक्स एंड बैलेंसिज ने अगर उ सबवर्ट हो जाएंगे तो तू मैसेकेयर बहुत ही इस देश ली इट इज़ द ग्रेवेस्ट डेंजर टू दिस कंट्री कि अगर सबवर्शन ऑफ द स्टेट द रूल ऑफ लॉ विक्रमजीत विक्रमजीत एक एक सवाल इतने भी उठाया है गुरतेज सिंह ने भी गल की हैगी है जे इन सारों जिन्हें इल्जाम लगते पे है जिन्होंने कचहरी खड़ा करना चाहिए है जो उन्होंने कांग्रेस पार्टी मुढ़ली मैंबरशिप तो पासे करेगी जो उन्होंने अहुदे तो मुक्त करेगी तो कांग्रेस का जोड़ा झूठ है दोष है बेनकाब हो जाएगा हजे कुछ बाकी है नहीं देखो वो तो बिकॉज वो इन्नी बुरी तरह फस गए ने फॉर एग्जाम्पल मिस्टर टाइटलर ने एक स्टेटमेंट दी थी कि मैं राजीव गांधी को चुप चुपीते गड्डी लैके गया ड्यूरिंग जब वो मैसेकर हो रहा उन्होंने एक स्टेटमेंट दी थी स्टेटमेंट बहुत सिग्निफिकेंट सी कि राजीव अपने आप देखना चाह रहा सी कि चंगी कुट पै रही है लोगों को क्योंकि उन्होंने पता सी ये नाल मैनू पोलिटिकल गेन होएगा और यह गल बिल्कुल सही है कि राजीव गांधी दे बैकरूम बॉय सीगे उन्हां विच एक मिस्टर अरुण नहरू सीगे ठीक है उन्होंने खास जड़े प्लैनर सी इस सारे प्रोग्राम के और ये सारी जड़ी गेम चली है मैसेकेयर दी इस डायरेक्टली राजीव गांधी दे कोटरी तो गेम शुरू हुई है और वो पूरा रिफ्लेक्शन उन्होंने स्टेटमेंट्स बाद उन्होंने बिहेवियर देखो कांग्रेस के बाद 5 कमीशन ऑफ इनकुआरी बैठिया ने 84 के मैसेकेयर उपर 5 कमीशन ऑफ इनकुआरी ठीक है अज जी दिल्ली पुलिस के जोड़े बड़े बड़े अफसर से उन्होंने की एक्शन लिता वट इज़ द एक्शन ऑन दिल्ली पुलिस ऑफिसर्स ठीक ठीक हरजीत सिंह किंगरा तकरीबन 11 कमीशन कमेटियां बैठ चुकिया है हूँ तक इस सारे मामले से उस एस आई टी होर बैठी हैगी है ये सारे केस परस्यू किए जा रहे हैं तुम नैतिकता के आधार से अपनी पार्टी तो यह मंग कर सकते हो कि जिन्हें कौम है जी इल्जाम लाँदी हैगी है उन्होंने अहद्या तो पासे कर दिया जाए कानून अपना काम करेगा ठीक है पर तुम नैतिकता तो दिखाओ ना देखो ऑलरेडी तुम मैं हूँ बहुत ही वो पिछे नहीं जाता गा क्योंकि गलतियां हुई ने और मननिया चाहिए ने 2009 तो बाद यही सज्जन कुमार जिहड़ा है वो काफ़ी विरकदा रहा टिकट वास्ते इहनूं नहीं दित्ती गई कि तू इनवॉल्वड है उत्थे मैनूं याद है एक डेलीगेशन चलिया सी कॉमनवैल्थ खेडां दे विच जदों लाइट जिहड़ी टॉर्च है कितें गई सीगी उदों ऑब्जेक्शन रेज होया सी जगदीश टाइटर की पार्टीसपेशन से उसकी पार्टीसपेशन जी तुसी गल कही है 2009 तो बाद विलकदा रहा तुसी एक गल कही है इहदा मतलब 25 साल तुसी उसनू ओहदे दिंदे रहे 25 साल तुसी उसनू टिकटा दिंदे रहे तुसी आप एडमिट करदे पर हरजीत सिंह किंगरा मैं नहीं यह गल कह रहा तुसी कह रहे हो देखो मैं एडमिट उस वेले दा मैनू नहीं हैगा तुसी 2009 दा खुद जिक्र कीता देखो मैं उदों 25 साल तुसी सचन कुमार मैं तुहानू मैं ओहदे वंडदे रहे मैं तुहानू आप कहेगा कि मैं सुंदर नगर दे विच मौजूद सी मैं उत्थों अपनी ड्यूटी छड के आ गया सी सरकारी अपने बॉसा नू कह दिता सीगा कि जे सरकार मैनू प्रोटेक्शन नहीं दे सकदी तां मैं आपदी प्रोटेक्शन आप करन च पूरा सक्षम हाँ इस गल दे बारे एंड आई टोल्ड द एडमिनिस्ट्रेशन एट दैट टाइम and the people those who were leading those mobs they were not congressi they were not congressmen oh di sarkari adhikari si na bjp now oh di sarkari adhikari si oh tusi ta ta today aaj check karo inna da agga pichokad bjp member si oh haan ji pata karo tusi kaun de bande ho inda matlab sare rale hoye aa kp sare rale hoye si kp there is another point jehdi vikram ne gal kiti hai ke jehda us vele log jehde ne rs हड़ताली
ਚੰਜੀ ਵਿਰਾਟ, ਤੁਸੀਂ ਉਸ ਪਾਰਟੀ ਨਾਲ ਤੁਹਾਡਾ ਤੁਹਾਡਾ ਭਾਈਵਾਲੀ ਹੈਗੀ ਆ, ਸਹਿਯੋਗੀ ਹੈਗੇ ਹੋ ਤੁਸੀਂ ਉਸ ਪਾਰਟੀ, ਤੁਸੀਂ ਉਸ ਪਾਰਟੀ 'ਤੇ ਸਵਾਲ ਚੁੱਕ ਸਕਦੇ ਹੋ ਕਿ ਤੁਹਾਡੀ ਮਜਬੂਰੀ ਹੈ? ਦੇਖੋ, ਮੇਰੀ ਇਹ ਬੇਨਤੀ ਹੈ ਜੇ ਕਾਂਗਰਸ ਪਾਰਟੀ ਅਤੇ ਸਰਕਾਰ ਜਿਹੜੀ ਹੈ ਮੌਕੇ ਦੀ ਇਹ ਨਾ ਖੁੱਲ੍ਹ ਦਿੰਦੀ ਤਾਂ ਜੇ ਕਿਸੇ ਵੀ ਪਾਰਟੀ ਜਾਂ ਕਿਸੇ ਵੀ ਖਿੱਤੇ ਨਾਲ ਬੰਦਾ ਸੀ ਤਾਂ ਉਹ ਫੜ ਕੇ ਅੰਦਰ ਦਿੱਤੇ ਜਾ ਤੁਸੀਂ ਓਪਨਲੀ ਗੱਲ ਕਹਿ ਸਕਦੇ ਹੋ ਨਹੀਂ ਚੰਜੀ ਵਿਰਾਟ? 100% ਕਹਾਂਗੇ, ਭਾਵੇਂ ਉਹ ਆਰਐਸਐਸ ਦਾ ਹੋਵੇ, ਭਾਵੇਂ ਕਿਸੇ ਸਾਡੀ ਪਾਰਟੀ ਦਾ ਹੋਵੇ, ਭਾਵੇਂ ਬੀਜੇਪੀ ਦਾ ਹੋਵੇ, ਕਿਸੇ ਦਾ ਵੀ ਹੋਵੇ, ਤੁਸੀਂ ਕਦੇ ਮੰਗ ਚੁੱਕੀ ਹੈ? ਫਿਰ ਉਹੀ ਗੱਲ ਜੀ, ਮੰਗ ਚੁੱਕੀ ਕਦੇ ਤੁਸੀਂ? ਕਿਉਂ ਨਹੀਂ ਚੁੱਕਦੇ? ਅਸੀਂ ਗੱਲ ਕਦੇ ਕੀਤੀ ਹੈ? 84, ਮੇਰੀ ਇੱਕ ਬੇਨਤੀ ਸੁਣ ਲਓ, 84 ਦੇ ਦੰਗਿਆਂ ਪ੍ਰਤੀ ਜਿੱਥੇ ਕਿਤੇ ਵੀ ਸਾਡੀ ਪਾਰਟੀ ਵੀ ਆ ਗਈ, ਸਾਰੀਆਂ ਵਿਰੋਧੀ ਪਾਰਟੀਆਂ ਗਈਆਂ, ਮੈਂ ਇਕੱਲੀ ਪਾਰਟੀ ਦਾ ਕਿਸੇ ਦਾ ਨਾਂ ਨਹੀਂ ਲੈਂਦਾ। ਇੱਥੋਂ ਤੱਕ ਜਿਹੜਾ ਅੱਜ ਆਮ ਆਦਮੀ ਪਾਰਟੀ ਦਾ ਜਰਨੈਲ ਸਿੰਘ MLA ਸੀ, ਉਹਨੇ ਚਿਦੰਬਰਮ ਤੇ ਜੁੱਤਾ ਮਾਰਿਆ, ਐਸ ਕਦਰ ਜਦੋਂ ਹਾਈਪ ਕ੍ਰੀਏਟ ਹੋ ਗਈ ਕਿ ਇਹਨਾਂ ਦੀ ਵਿਰੋਧਤਾ ਕਰਕੇ ਤਾਂ ਜਾ ਕੇ ਟਿਕਟ ਕੱਟੀ ਹੈ, ਤੇ ਪਾਰਟੀ ਦੇ ਵਿੱਚੋਂ ਕੱਲ ਤੱਕ ਵੀ ਨਹੀਂ ਕੱਢਿਆ। ਅੱਜ ਕੱਲਾ ਸੱਜਣ ਕੁਮਾਰ ਜਦੋਂ ਜੇਲ੍ਹ ਜਾ ਰਿਹਾ, ਉਦੋਂ ਅਸਤੀਫਾ ਕੱਢਿਆ ਨਹੀਂ, ਕੱਢਿਆ ਨਹੀਂ, ਰਿਜ਼ਾਈਨ ਕੀਤਾ ਉਹਨੇ, ਕੱਢਿਆ ਨਹੀਂ, ਕੱਢਿਆ ਨਹੀਂ, ਤੇ ਟਾਈਟਲਰ ਨੂੰ ਕਿਉਂ ਨਹੀਂ ਕੱਢ ਰਹੇ? ਕਮਲਨਾਥ ਨੂੰ ਕਿਉਂ ਨਹੀਂ ਕੱਢ ਰਹੇ? ਬਾਕੀਆਂ ਨੂੰ ਜਿਹੜੇ ਹੈਗੇ ਨਾ, ਉਹਨਾਂ ਨੂੰ ਕਿਉਂ ਨਹੀਂ ਕੱਢ ਰਹੇ? ਗੁਰਦੇਵ ਸਿੰਘ, ਕਲੋਜ਼ਿੰਗ ਕਮੈਂਟਮੈਂਟ ਤੁਹਾਨੂੰ ਚਾਹੀਦਾ ਗੁਰਦੇਵ ਸਿੰਘ ਜੀ? ਮੈਂ ਮਾਲਨ ਦੇ ਕੰਗ, ਮੇਰੇ ਕੋਲ ਵਕਤ ਨਹੀਂ ਹੈਗਾ, ਤੁਹਾਨੂੰ ਵਕਤ ਨਹੀਂ ਦੇ ਸਕਦਾ। ਗੁਰਦੇਵ ਸਿੰਘ ਜੀ, ਜਿਹੜੀ ਗੱਲ ਤੁਸੀਂ ਪਹਿਲਾਂ ਕੀਤੀ ਸੀ, ਕਾਂਗਰਸ ਦੀ ਮਜਬੂਰੀ ਹੈ ਕੀ ਹੈ ਜੀ? ਜੇ ਮਜਬੂਰੀ ਹੈਗੀ ਹੈ ਫਿਰ ਇਹ ਮਜਬੂਰੀ ਮੰਨ ਲੈਣੀ ਚਾਹੀਦੀ ਹੈ ਸਾਨੂੰ। ਦੇਖੋ, ਇਕੱਲੀ ਕਾਂਗਰਸ ਦੀ ਨਹੀਂ, ਸਾਰੇ ਦੇਸ਼ ਦੀ ਮਜਬੂਰੀ ਹੈ। ਇਹਨਾਂ ਨੇ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਜਿਹਦੇ ਵਿੱਚ ਡੈਮੋਕ੍ਰੇਸੀ ਵਰਕ ਹੀ ਨਹੀਂ ਕਰ ਸਕਦੀ। ਕੌਨਸਟੀਟਿਊਸ਼ਨ ਨੂੰ ਡੈਮੋਕ੍ਰੈਟਿਕ ਰੱਖ ਕੇ ਔਰ ਉਸ ਦੇ ਅਧੀਨ ਇਹ ਲੋਕ ਇੱਕ ਫੈਸਿਸਟ ਰਜੀਮ ਚਲਾ ਰਹੇ ਨੇ ਸਾਰੇ ਰਲ ਮਿਲ ਕੇ, ਔਰ ਜਿਹੜਾ ਹੁਣ ਵੀ ਚਲਾ ਰਹੇ ਆ, ਹੁਣ ਵੀ ਚਲਾ ਰਹੇ ਆ। ਅੱਜ ਵੀ ਸਾਨੂੰ ਨਿਆਂ ਦੀ ਕੋਈ ਉਮੀਦ ਨਹੀਂ। ਜਿਸ ਤਰ੍ਹਾਂ ਬੰਬੇ ਇੱਥੇ ਮੁੰਡੇ ਫੜੇ ਜਾ ਰਹੇ ਆ, ਔਰ ਇੱਕ ਕੇਸ ਹੁੰਦਾ ਹੈ 2015 ਦੇ ਵਿੱਚ, 3 ਸਾਲ ਉਸ ਦੀ ਇਨਵੈਸਟੀਗੇਸ਼ਨ ਨਹੀਂ ਹੁੰਦੀ, ਪਤਾ ਨਹੀਂ ਲੱਗਦਾ ਕੌਣ ਦੋਸ਼ੀ ਹੈ। ਔਰ ਇੱਕ ਕੇਸ ਹੁੰਦਾ ਹੈ 24 ਘੰਟਿਆਂ ਦੇ ਅੰਦਰ ਸਾਰੇ ਲੋਕ ਫੜੇ ਜਾਂਦੇ ਆ, ਚਾਹੇ ਉਹ ਠੀਕ ਹੈ ਜਾਂ ਗਲਤ ਹੈ, ਮੈਂ ਸਮਝਾਂ ਗਲਤ ਹੈ। ਤਾਂ ਇਸ ਤਰ੍ਹਾਂ ਦਾ ਇੱਕ ਇਹ ਮਾਹੌਲ ਇੱਕ ਫੈਸਿਸਟ ਮਾਹੌਲ ਹੈ, ਇਹ ਡੈਮੋਕ੍ਰੈਟਿਕ ਮਾਹੌਲ ਨਹੀਂ ਹੈ। ਇਸ ਮੁਲਕ ਦੇ ਵਿੱਚ ਸਭ ਤੋਂ ਪਹਿਲਾਂ ਹੁਣ ਇਸ ਵੇਲੇ ਕੀ ਹੋਣਾ ਚਾਹੀਦਾ, ਸਭ ਤੋਂ ਪਹਿਲਾਂ ਇਹਨਾਂ ਨੂੰ ਟ੍ਰਾਇਲ ਬਾਏ ਜੂਰੀ ਕਰਨੀ ਚਾਹੀਦੀ ਹੈ। ਲੋਕਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੰਦੇ ਆ, ਉਸ ਤੋਂ ਬਾਅਦ ਕਿਸੇ ਦੀ ਕੋਈ ਸੁਣਵਾਈ ਨਹੀਂ। ਇੱਕ ਜੱਜ ਨੇ ਕੋਈ ਫੈਸਲਾ ਕਰਨਾ ਹੁੰਦਾ ਹੈ, 15 ਸਾਲ ਬਾਅਦ ਕਹਿੰਦਾ ਨਿਆਂ ਨਹੀਂ ਮਿਲਿਆ, ਕੋਈ ਸਬੂਤ ਨਹੀਂ ਮਿਲਿਆ, ਬਰੀ ਕਰਤਾ। 15 ਸਾਲ ਉਹਦੇ ਕਿੱਥੇ ਗਏ? ਇਹਨਾਂ ਕੇਸਾਂ 'ਚ ਵੀ ਇਹੀ ਹੋਇਆ ਗੁਰਦੇਵ ਸਿੰਘ ਜੀ, ਇਹਨਾਂ ਕੇਸਾਂ ਵਿੱਚ ਇਸ ਤਰ੍ਹਾਂ ਹੁੰਦਾ। ਫਿਰ ਉਹਦੇ ਵਿੱਚ ਰਿਪੋਰਟ ਦਿੱਤੀ ਜਾਵੇ, ਇੱਕ ਮੈਂਡੇਟਰੀ ਪ੍ਰੋਵੀਜ਼ਨ ਹੈ ਲਾਅ ਦੇ ਵਿੱਚ ਕਿ ਜਿਸ ਨੂੰ ਤੁਸੀਂ ਬਰੀ ਕਰਦੇ ਹੋ, ਉਸ ਦੇ ਬਾਰੇ ਤੁਸੀਂ ਦੱਸੋ ਕਿ ਇਹਨੂੰ ਕੰਪਨਸੇਸ਼ਨ ਕੀ ਮਿਲਣਾ ਚਾਹੀਦਾ, ਜਿਸ ਨੂੰ ਤੁਸੀਂ ਇੰਨਾ ਟੋਰਚਰ ਕੀਤਾ ਔਰ ਜੇਲ੍ਹ ਦੇ ਵਿੱਚ ਰੱਖਿਆ, ਉਹਨੂੰ ਡਿਨਾਈ ਕੀਤੀ ਹੈ ਲਿਬਰਟੀ, ਉਹ ਕੋਈ ਕੋਰਟ ਉਹਦੇ ਨਾਲ ਕੰਪਲਾਈ ਨਹੀਂ ਕਰ ਰਿਹਾ। ਇਹ ਫੈਸਿਸਟ ਰਜੀਮ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਡੈਮੋਕ੍ਰੈਟਿਕ ਕੰਟਰੀ ਹੈ, ਸਾਡੀ ਕੌਨਸਟੀਟਿਊਸ਼ਨ ਡੈਮੋਕ੍ਰੈਟਿਕ ਹੈ। ਇਸ ਡੈਮੋਕ੍ਰੇਸੀ ਦੇ ਅੰਡਰ ਜਿਵੇਂ ਦੂਸਰੀਆਂ ਡੈਮੋਕ੍ਰੇਸੀਜ਼ ਦੇ ਵਿੱਚ ਲੋਕਾਂ ਦੇ ਅਧਿਕਾਰ ਆਣਗੇ, ਇੱਥੇ ਵੀ ਹੋਣੇ ਚਾਹੀਦੇ ਨੇ। ਔਰ ਇਹ ਨਾ ਇਹ ਡਿਨਾਈ ਕਰਨ ਵਾਸਤੇ ਸਾਰੇ ਭਾਈਵਾਲ ਅਕਾਲੀ ਦਲ ਇੱਥੇ 3 ਵਾਰੀ ਉਸ ਤੋਂ ਬਾਅਦ ਘੱਟੋ ਘੱਟ 5-5 ਸਾਲ ਦੀ ਰਜੀਮ ਬਣਾ ਚੁੱਕਿਆ, ਔਰ ਅਕਾਲੀ ਦਲ ਨੇ ਸਭ ਤੋਂ ਪਹਿਲਾਂ ਵਾਅਦਾ ਕੀਤਾ ਸੀ 2007 ਦੇ ਵਿੱਚ ਆਪਣੀ ਚੋਣ ਮੈਨੀਫੈਸਟੋ 'ਚ ਲਿਖਿਆ ਸੀ ਕਿ ਅਸੀਂ ਇਨਵੈਸਟੀਗੇਟ ਕਰਾਂਗੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਿਉਂ ਹੋਇਆ, ਇਹਨਾਂ ਨੂੰ ਕੀ ਤਕਲੀਫ ਹੈ? ਜੇ ਇਹ ਕਹਿੰਦੇ ਕਿ ਅਸੀਂ ਇਹਦੇ 'ਚੋਂ ਬਰੀ ਹਾਂ, ਅਸੀਂ ਨਹੀਂ ਇਸ ਦੇ ਨਾਲ ਭਾਈਵਾਲ, ਤਾਂ ਇਹਨਾਂ ਨੇ ਕਿਉਂ ਨਹੀਂ 15 ਸਾਲਾਂ ਦੇ ਵਿੱਚ ਕੀਤਾ? ਅੱਜ ਕਿਉਂ ਨਹੀਂ ਇਹ ਡਿਮਾਂਡ ਕਰਦੇ ਵੀ ਸਾਰੇ ਸਾਰੇ ਹਮਾਮ 'ਚ ਲੰਘੇ ਆ? ਮੌਕੇ ਦਾ ਪ੍ਰਧਾਨ ਮੰਤਰੀ, ਮੌਕੇ ਦਾ ਰਾਸ਼ਟਰਪਤੀ ਆਪਦੇ 22 ਆਰਡਰ ਹਮਲਾ ਕਰਾਉਂਦਾ, ਤੇ ਇਹਦੇ 'ਚ ਲੋਕਲ ਸਰਕਾਰ ਤੇ ਕੀ ਰਹਿ ਗਿਆ ਮੁੜ ਕੇ? ਤੁਸੀਂ ਇਨਕੁਆਰੀ ਕਰਾ ਸਕਦੇ ਸੀ, ਤੁਹਾਡੇ ਸਵਾਲ ਬੜਾ ਸਿੰਪਲ ਹੈ ਗੁਰਦੇਵ ਸਿੰਘ ਨੇ ਪੁੱਛਿਆ। ਤੁਸੀਂ ਤੁਸੀਂ ਫਿਰ ਕਿਉਂ ਪ੍ਰੋਮਿਸ ਕੀਤਾ? ਅਸੀਂ ਕਹੀ ਜਾਂਦੇ, ਅਸੀਂ ਵਿਧਾਨ ਸਭਾ 'ਚ ਮਤੇ ਪਾਸ ਕੀਤੇ, ਸ਼ਰੇਆਮ ਬੋਲਦੇ ਆ, ਭੀੜ 'ਚ ਲੋਕ ਹੋਣ, ਲੇਕਿਨ 84 ਤੋਂ ਲੈ ਕੇ 89 ਤੱਕ ਕਾਂਗਰਸ ਦੀ ਸਰਕਾਰ, 91 ਤੋਂ 96 ਦੀ, ਜੇ ਬੀਜੇਪੀ ਦਾ ਕੋਈ ਵੱਡਾ ਲੀਡਰ 'ਚ ਸ਼ਾਮਿਲ ਡਾਇਰੈਕਟ ਹੁੰਦਾ ਤੇ ਇਹਨਾਂ ਨੇ ਛੱਡਣਾ ਨਹੀਂ ਸੀ। ਪਰ ਫਿਰ ਵੀ ਮੈਂ ਕਹਿ ਰਿਹਾ, ਲੇਕਿਨ ਇਸ ਸਾਰੇ ਕਤਲੇਆਮ ਦੇ ਸਿੰਬਲ ਜਿਹੜੇ ਸੀ ਉਹ ਕਾਂਗਰਸ ਦੀ ਸੁਪਰੀਮ ਲੀਡਰਸ਼ਿਪ ਸੀ, ਇਸ ਕਰਕੇ ਸਭ ਤੋਂ ਵੱਧ ਜਵਾਬਦੇਹੀ ਅੱਜ ਰਾਹੁਲ ਗਾਂਧੀ ਦੀ ਇਸ ਕਰਕੇ ਬਣਦੀ ਆ। ਕੱਲ੍ਹ ਕਪਿਲ ਸਿੱਬਲ ਨੇ ਵੀ ਕੋਈ ਕਮੈਂਟ ਨਹੀਂ ਕੀਤਾ, ਅੱਜ ਰਾਹੁਲ ਗਾਂਧੀ ਸਾਹਿਬ ਨੇ, ਘੱਟੋ ਘੱਟ ਇਹੀ ਕਹਿੰਦੇ ਵੀ ਇੱਕ ਅੱਛਾ ਫੈਸਲਾ ਆਇਆ, ਇੱਕ ਕਾਨੂੰਨ ਤੇ ਲੋਕਾਂ ਦਾ ਜਿਹੜਾ ਭਰੋਸਾ ਹੈ ਬਣਨ ਲੱਗਿਆ, ਜਿਹੜਾ ਕਿ ਕਈ ਸਾਲਾਂ ਤੋਂ ਖਾਸ ਕਰ ਸਿੱਖ ਸਮਾਜ ਦਾ ਰੂਲ ਆਫ ਲਾਅ ਤੋਂ ਭਰੋਸਾ, ਔਰ ਸਾਡੇ ਕ੍ਰੈਡਿਟ ਤੁਸੀਂ ਵੀ ਲੈ ਰਹੇ ਹੋ।
ਕ੍ਰੈਡਿਟ ਕਿਉਂ ਲੈ ਰਹੇ ਹੋ ਤੁਸੀਂ ਕ੍ਰੈਡਿਟ ਕਿਉਂ ਲੈ ਰਹੇ ਹੋ ਡਿਸਕਸ਼ਨ ਕਰ ਰਹੇ ਹੋ ਤਾਂ ਮੈਂ ਆਪਣੀ ਗੱਲ ਨਹੀਂ ਕਰ ਰਿਹਾ ਨਹੀਂ ਤੁਸੀਂ ਆਪਣੀ ਗੱਲ ਰੱਖੋ ਤੁਹਾਡੀ ਪਾਰਟੀ ਕ੍ਰੈਡਿਟ ਲੈ ਰਹੀ ਹੈ ਸੁਣੋ ਤੁਹਾਡੇ ਪਾਰਟੀ ਦੇ ਮੁਖੀ ਕੀ ਕਹਿੰਦੇ ਆ ਸੁਣੋ ਉਹਨਾਂ ਨੂੰ ਸੁਣੋ ਮੈਂ ਪਾਰਟੀ ਦੀ ਨੁਮਾਇੰਦਗੀ ਮੈਂ ਇਹ ਗੱਲ ਇਹ ਕ੍ਰੈਡਿਟ ਲੈਣ ਵਾਲੀ ਗੱਲ ਹੈ ਮਾਲਵੇ ਤੰਗ ਇੱਕ ਦਿਲ ਤੇ ਹੱਥ ਰੱਖ ਮੈਂ ਤੁਹਾਨੂੰ ਬਹੁਤ ਅੱਛਾ ਬੁਲਾਰਾ ਸਮਝਦਾ ਹਾਂ ਦਿਲ ਤੇ ਹੱਥ ਰੱਖ ਕੋਈ ਕ੍ਰੈਡਿਟ ਲੈਣ ਵਾਲੀ ਗੱਲ ਹੈ ਨਹੀਂ ਕ੍ਰੈਡਿਟ ਲੈਣ ਵਾਲੀ ਬਿਲਕੁਲ ਨਹੀਂ ਨਹੀਂ ਲੈਣਾ ਚਾਹੀਦਾ ਨਾ ਕੋਈ ਬਹੁਤ ਜ਼ਿਆਦਾ ਸੰਤੁਸ਼ਟੀ ਵਾਲੀ ਗੱਲ ਹੈ ਇੱਕ ਉਮੀਦ ਦੀ ਕਿਰਨ ਜ਼ਰੂਰ ਜਾਗੀ ਮੈਂ ਤੇ ਪਹਿਲੇ ਸੈਗਮੈਂਟ 'ਚ ਇਹ ਗੱਲ ਕੀਤੀ ਚਲੋ ਠੀਕ ਹੈ ਬਹੁਤ ਧੰਨਵਾਦ ਮੇਰੇ ਕੋ ਵਕਤ ਨਹੀਂ ਹੈ ਮਾਲਵੇ ਕੰਗ ਤੁਹਾਡਾ ਚੰਦੀ ਬਰਾੜ ਤੁਹਾਡਾ ਹਰਦੀਪ ਸਿੰਘ ਕੰਗਰ ਤੁਹਾਡਾ ਬਹੁਤ ਧੰਨਵਾਦ ਗੁਰਤੇਜ ਸਿੰਘ ਤੁਹਾਡਾ ਬਹੁਤ ਧੰਨਵਾਦ ਵਿਕਰਮਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ ਸੱਜਣ ਨੂੰ ਸਜ਼ਾ ਬਾਕੀਆਂ ਦਾ ਕੀ ਹੋਵੇਗਾ ਇਹ ਸਵਾਲ ਉਹ ਤੱਕਰ ਪੁੱਛਿਆ ਜਾਵੇਗਾ ਜਦੋਂ ਤੱਕਰ ਇਸ ਸਵਾਲ ਦਾ ਜਵਾਬ ਨਹੀਂ ਮਿਲੇਗਾ 34 ਸਾਲ ਸੱਜਣ ਨੂੰ ਕਿੰਨੇ ਕਿੰਨੇ ਬਚਾਇਆ ਹੈਗਾ ਕਿਉਂਕਿ ਸੱਜਣ ਨੂੰ ਸਿਰਫ ਜੇ ਕਾਂਗਰਸ ਨੇ ਬਚਾਇਆ ਮੈਨੂੰ ਲੱਗਦਾ ਸ਼ਾਇਦ ਇਹ ਇਕੱਲਾ ਜਿਹੜਾ ਗਲਤ ਹੋਵੇਗਾ ਸੱਜਣ ਨੂੰ ਪਤਾ ਨਹੀਂ ਕਿੰਨੇ ਕਿੰਨੇ ਬਚਾਇਆ ਉਹ ਸਾਰੇ ਜਦੋਂ ਬੇਨਕਾਬ ਹੋ ਜਾਣਗੇ ਫਿਰ ਸਾਡੇ ਸਵਾਲ ਵੀ ਮੁੱਕ ਜਾਣਗੇ ਸਾਡੇ ਸਵਾਲ ਉਹ ਤੱਕਰ ਜਿੰਦਾ ਰਹਿਣਗੇ ਜਦੋਂ ਇਹਦੇ ਵਰਗੇ ਹੋਰ ਸੱਜਣ ਨਾ ਛੱਡੇ ਉਹ ਜਿੰਦਾ ਘੁੰਮਦੇ ਫਿਰਨਗੇ ਬਹੁਤ ਧੰਨਵਾਦ